जस पंजाबी देखते हुए सारे दर्शकों ने मेरे वालों प्यार भरी सत श्री अकाल। तुहाडा स्वागत प्रोग्राम अज दा मुद्दा दे विच तुहाडे नाल पहुंचे हां दिल्ली तो। जिस तरह तुहानू दस्या सी कि मौका मिलिया है, ओपरचुनिटी मिली है कि इत्थे इस मोर्चे दे विच पहुँच के थोड़ी जी कवरेज, एक स्पेशल प्रोजेक्ट तुहाडे लई लैके आ रहे हैं, उहदी भी जानकारी दस्सांगे। कोई गल नहीं, सबर रखियो। बट मैं सब तो पहले थोड़ी जी क्लिप्स तुहाडे नाल शेयर करना चाहती हाँ, जो कुछ साढ़े पिछले दिनों की कवरेज हो रही है। साड़ी दोनों सिंघू बॉर्डर, टिकरी बॉर्डर से साड़ी कुछ स्पेशल प्रोग्रामिंग आप बना रहे हैं। तुसी वेख सकते हो किन्ना इकट्ठ, किस तरह के लोग, किस तरह के सैटअप उन्होंने बनाया होया है। तो जिथे तुहानू सुनन नू मिल रहा है कि ये तो छोटा जा कोई मोर्चा हैगा या लोग कौन इत्थे पहुंचे है, तुसी देख सकते हो। तो साढ़े वालों साड़ी टीम इत्थे वक् वक् एरियाज़ विच पहुंची हुई है। न्यूज़ की साड़ी टीम हैगी, ऑफकोर्स अपडेट्स तुहानू लैके आ रहे हैं तुहाडे लई कि किस तरह ये निगोशिएशन डिवेलप हो रही हैं। अज अगर आपां इंडियन स्टैंडर्ड टाइम की गल करते हैं, मीटिंग रखी है तो वो भी अपडेट्स जानकारी तुहाडे नाल जरूर शेयर करांगे साड़ी न्यूज़ प्रोग्रामिंग दे विच। बट जिस तरह तुसीं स्क्रीन ते देख रहे हो, साडे जो मेरी टीम जो मेरे नाल जुड़ी हुई है, साडे कुछ एडवेंचर्स तुहाडे नाल सांझे कर रहे हैं। मैं तुहानू इत्थे जरूर दसना चाहती हाँ कि माहौल बहुत ही वधिया माहौल है, बहुत ही पॉजिटिव इनवायरमेंट है, लोगों का हौसला बहुत बुलंद है। अगर मैं कुछ तुहाडे नाल बाइटां शेयर करा पर्सनल तौर पर, जो कन्वर्सेशनस हुई हैं, लोग कह रहे हैं कि कोई गल नहीं मोदी, आप इत्थे ही बैठे हाँ, ले तो जिन्ना मर्जी टाइम लेना है, सानू कोई जल्दी नहीं है, साडा कुछ नहीं रहिंदा पिछे, अगर तू ये बिलां नू नहीं रद्द करदा आप इत्थे ही बहना है। इनफैक्ट कुछ लोग तो तुसी कह लो हाईवे ते सेमाई परमानेंट स्ट्रक्चर्स बना रहे हैं, टेंट बिल्डिंग्स, बिल्डिंग्स तो नहीं कह सकते बट रहन सहन का परमानेंट बंदोबस्त कर रहे हैं। तो उन्होंने ये भी कहना है कि देखो मोदी, ये तो हाईवे हुण साडा बन गया, तू अंबानी अडानी नू दस दे कि तेनू एक नवा हाईवे दे देन। सो इट्स बहुत ही इत्थे एक एक्साइटिंग माहौल है, लोगों के विच जज्बा भी बहुत है कि आप सारे आए हाँ इस मूवमेंट नू आपां प्रोटेक्ट करना है कुछ अपोजिंग फोर्सेस तो, राइट। सो जिथे इन्नी पॉजिटिव चीज़ा है, कुछ नैगेटिव चीज़ा भी तुसी कह लो साजिश दे तौर ते देखने मिल रही हैं, बट लोग इन्ने ऑर्गेनाइज्ड हैं, वो उस चीज़ नू रेकगनाइज कर रहे हैं, उन्नू रोक रहे हैं, अपने आप नू उस चीज़ तो प्रोटेक्ट कर रहे हैं। सो वंस अगेन इस चीज़ की होर डिटेल जानकारी तुहाडे नाल शेयर करांगे। बट जिथे एक पॉजिटिव चीज़ नू लैके जो इस मूवमेंट दी ओपोजिशन हैगी, जो नैगेटिव चीज़ इस मूवमेंट नू रोकन दी कोशिश कर रही हैं, अगर ओदी गल आंदी है तो सोशल मीडिया दा भी बहुत वड्डा रोल रहा है इस मोर्चे दे विच, इस संघर्ष दे विच। जिथे सोशल मीडिया ते अगर तुसी इस मूवमेंट दी सपोर्ट विच हो, वक् वक् तुहानू वीडियोज़ एंड लोकां दी मैसेजेस, फॉरवर्ड्स, पे पोस्ट देखने मिल रही हैं, न्यूज़ स्टोरीज पोस्ट हो रही हैं कि की सच्चाई हैगी, कुछ उल्ट तरीके दी भी चीज़ां देखने मिल रही हैं। तुसीं कह सकते हो कि जो अफवाहां फैलाई जा रही हैं सोशल मीडिया ते भी, वो बहुत तेज़ी नाल ओपोजिशन वालों देखने मिल रही हैं। सो उस चीज़ नू कॉम्बैट करन ले, खास करके जिथे सोशल मीडिया दे विच एक हैशटैग दा ट्रेंड बनिया होया है, तुसी हैशटैग पा के वक् वक् चीज़ां नू पॉपुलर कर दो, टर्म्स नू पॉपुलर कर दो। इस मोर्चे नू लैके कुछ टर्म्स जो बहुत पॉपुलर हुई हैं, शायद तुसी भी वेख्या होना है उन्हां नू, भावें वह ट्रैक्टर भावें वी सपोर्ट फार्मर्स होए, वी स्टैंड विद फार्मर्स चैलेंज होए, बहुत कुछ इहो जी टर्म्स पॉपुलर हुई हैं जो लोग यूज़ कर रहे अपनी पोस्ट दे विच, एक यूनिफाइड तरीके नाल अपनी सपोर्ट सोशल मीडिया ते इस चीज़ दे विच पाउण लई। एक हैशटैग बहुत वड्डे लैवल ते उभर के निकलिया है रीसेंटली, शायद तुसी देखिया होना है, ट्रैक्टर टू ट्विटर। इस हैशटैग दे पिछे जो इंडिविजुअल्स हैं वो साढ़े अज प्रोग्राम दे विच सानू ज्वाइन कर रहे, ये भी लुधियाना तो दिल्ली ऑन रूट है गे। सो सब तो पहले मैं अपने गेस्ट नू वेलकम करना चाहवांगी, तुहानू दोनों नू स्वागत साढ़े प्रोग्राम दे विच, सत श्री अकाल। सत श्री अकाल जी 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 जी
ਗੁੱਡ ਟੂ ਹੈਵ ਯੂ ਬੋਥ ਮੈਂ ਵਿਊਰਸ ਨੂੰ ਦੱਸਣਾ ਚਾਹੁੰਦੀ ਹਾਂ ਸਾਡੇ ਨਾਲ ਜੁੜੇ ਹਨ ਡਾਕਟਰ ਅਮਨਦੀਪ ਬੈਂਸ ਐਂਡ ਪਵਜੀਤ ਸਿੰਘ ਤੁਸੀਂ ਇਸ ਅਟਰੈਕਟਡ ਟੂ ਟਵਿੱਟਰ ਹੈਸ਼ਟੈਗ ਕੈਂਪੇਨ ਬਾਰੇ ਦੋਨੋਂ ਰਲ ਕੇ ਬਹੁਤ ਡੈਡੀਕੇਟਡਲੀ ਕੰਮ ਕਰ ਰਹੇ ਹੋ ਸੋ ਆਈ ਵਾਂਟ ਟੂ ਫਾਈਂਡ ਆਊਟ ਸਮ ਆਫ ਦੀ ਡੀਟੇਲਸ ਕਿ ਸਭ ਤੋਂ ਪਹਿਲੇ ਤਾਂ ਮੈਂ ਇਹ ਪੁੱਛਣਾ ਚਾਹਾਂਗੀ ਕਿ ਇਹ ਜੋ ਸਪੈਸੀਫਿਕ ਤੁਸੀਂ ਟਰਮਸ ਯੂਜ਼ ਕੀਤੀ ਹੈ ਟਰੈਕਟਰ ਟੂ ਟਵਿੱਟਰ ਇਹ ਕਿਸ ਤਰ੍ਹਾਂ ਤੁਸੀਂ ਚੁਣਿਆ ਕੀ ਮਤਲਬ ਬੈਕਗਰਾਊਂਡ ਤੁਸੀਂ ਸਾਨੂੰ ਦੱਸ ਸਕਦੇ ਹੋ ਪਵਜੀਤ ਮੈਂ ਤੁਹਾਡੇ ਨਾਲ ਸ਼ੁਰੂ ਕਰਨਾ ਚਾਹਾਂਗੀ ਵਾਂਸ ਅਗੇਨ ਵੈਲਕਮ ਟੂ ਦ ਪ੍ਰੋਗਰਾਮ ਥੋੜ੍ਹੀ ਜਿਹੀ ਬੈਕਗਰਾਊਂਡ ਸਾਨੂੰ ਦੱਸੋ ਥੈਂਕ ਯੂ ਸ਼ਮੀਤ ਜੀ ਮੇਰੀ ਆਵਾਜ਼ ਕਲੀਅਰ ਆ ਰਹੀ ਹੈ ਤੁਹਾਨੂੰ ਹਾਂਜੀ ਹਾਂਜੀ ਓਕੇ ਜੀ ਥੈਂਕ ਯੂ ਓਕੇ ਇਹ ਅਸੀਂ ਅਪਰੋਕਸੀਮੇਟਲੀ ਟੂ ਬੀ ਵੈਰੀ ਪ੍ਰਸਾਈਜ਼ ਇਹ 28 ਨਵੰਬਰ ਨੂੰ ਕੁਛ ਖਿਆਲ ਆਇਆ ਮਨ ਦੇ ਵਿੱਚ ਕਿ ਆਪਾਂ ਕੁਛ ਇੱਦਾਂ ਦਾ ਸਟਾਰਟ ਕਰੀਏ ਐਂਡ ਟੂ ਬੀ ਓਨੈਸਟ ਇਹ ਮਤਲਬ ਸਟਾਰਟਿੰਗ ਦੇ ਵਿੱਚ ਇਹ ਐਗਜੈਕਟਲੀ ਅਟਰੈਕਟਡ ਟੂ ਟਵਿੱਟਰ ਨਹੀਂ ਸੀ ਮਨ ਦੇ ਵਿੱਚ ਉਸ ਟਾਈਮ ਸੀਗਾ ਕਿ ਕੁਛ ਵੀ ਜਿਹੜਾ ਕਿਸਾਨੀ ਔਰ ਮਜ਼ਦੂਰੀ ਦੇ ਨਾਲ ਰਿਲੇਟਡ ਹੈ ਕੋਈ ਵੀ ਜਿਹੜੇ ਟੂਲਸ ਹੁੰਦੇ ਨੇ ਆਪਣੇ ਹਲ ਹੋ ਗਏ ਦਾਤੀਆਂ ਹੋ ਗਈਆਂ ਪੰਜਾਲੀ ਹੋ ਗਏ ਖੁਰਪੇ ਹੋ ਗਏ ਸੋ ਆਈਡੀਆ ਵਾਸ ਕਿ ਕੋਈ ਵੀ ਜਿਹੜਾ ਕਿਉਂਕਿ ਇਸ ਸੰਘਰਸ਼ ਦੇ ਇਸ ਲਾਸ ਦੀ ਵਜ੍ਹਾ ਕਰਕੇ ਇਕੱਲਾ ਕਿਸਾਨ ਹੀ ਇੰਪੈਕਟ ਨਹੀਂ ਹੋ ਰਿਹਾ ਹਰ ਮਜ਼ਦੂਰ ਜਿਹੜਾ ਵੀ ਖੇਤਾਂ ਵਿੱਚ ਕੰਮ ਕਰਦਾ ਉਹ ਸਾਰੇ ਇੰਪੈਕਟ ਹੋ ਰਹੇ ਨੇ ਸੋ ਆਈਡੀਆ ਵਾਸ ਕਿ ਯਾਰ ਬਹੁਤ ਹੋ ਚੁੱਕਿਆ ਹੁਣ ਕਿ ਹਰ ਉਹ ਇਨਸਾਨ ਜਿਹੜਾ ਇਸ ਲਾਸ ਦੇ ਨਾਲ ਸਿੱਧਾ ਇੰਪੈਕਟ ਹੋ ਰਿਹਾ ਉਹ ਹੁਣ ਆਪਣੇ ਬਾਕੀ ਕੰਮ ਧੰਦਿਆਂ ਦੇ ਨਾਲ ਦੇ ਨਾਲ ਦੇ ਟਵਿੱਟਰ 'ਤੇ ਵੀ ਮੂਵ ਹੋਵੇ ਖਾਸ ਕਰਕੇ ਸਾਨੂੰ ਸੀਗਾ ਕਿ ਯੰਗਸਟਰ ਜ਼ਰੂਰ ਇਸ ਪਾਸੇ ਆਉਣ ਸੋ ਇਸੇ ਸੀਰੀਜ਼ ਦੇ ਵਿੱਚੋਂ ਹੀ ਫਿਰ ਇੱਕ ਚੀਜ਼ ਨਿਕਲ ਕੇ ਆਈ ਟਰੈਕਟਰ ਟੂ ਟਵਿੱਟਰ ਔਰ ਉਹਦੀ ਫਿਰ ਮੈਂ ਔਰ ਅਮਨਦੀਪ ਬੈਂਸ ਅਸੀਂ ਉਹਨਾਂ ਨੇ ਡਿਸਕਸ਼ਨ ਕੀਤੀ ਕਿ ਆਪਾਂ ਇਹਨੂੰ ਕਿਸ ਤਰੀਕੇ ਨਾਲ ਇੱਕ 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 ਸ਼ੇਪ ਦੇ ਸਕਦੇ ਹਾਂ ਹੈ ਨਾ ਆਪਾਂ ਇਹਨੂੰ ਕਿਸ ਤਰੀਕੇ ਨਾਲ ਲੋਕਾਂ 'ਚ ਲੈ ਕੇ ਜਾ ਸਕਦੇ ਹਾਂ ਸੋ ਫਿਰ ਉਹ ਸਾਰਾ ਸਾਡਾ ਥੋਟ ਪ੍ਰੋਸੈਸ ਸੀ ਅਸੀਂ ਥੋੜ੍ਹਾ ਸੋਚਿਆ ਇਹਦੇ ਬਾਰੇ ਬਹੁਤ ਲੰਬਾ ਟਾਈਮ ਨਹੀਂ ਲੱਗਿਆ ਸਾਨੂੰ ਬਸ ਜਸਟ ਇੰਸਟੈਂਟੇਨੀਅਸ ਸੀ ਔਰ ਉਹ ਲੋਕਾਂ ਨੂੰ ਪਸੰਦ ਆਇਆ ਉਹ ਲੋਕਾਂ ਦੇ ਵਿੱਚ ਉਹ ਹਿੱਟ ਹੋਇਆ ਉਹ ਚੀਜ਼ ਅਤੇ ਉਹਦੇ ਨਾਲ ਮੇਰੇ ਖਿਆਲ ਨਾਲ ਇਸ ਤਰੀਕੇ ਨਾਲ ਇਹ ਸਾਹਮਣੇ ਆਈ ਚੀਜ਼ ਜੀ ਡਾਕਟਰ ਬੈਂਸ ਇਹ ਜੋ ਸਪੈਸੀਫਿਕ ਸ਼ਬਦ ਹੈਗੇ ਇਹਨਾਂ ਦੇ ਬਾਰੇ ਕੋਈ ਇਹਨਾਂ ਨੂੰ ਲੈ ਕੇ ਕੋਈ ਕਾਰਨ ਕਿ ਤੁਸੀਂ ਇਹੀ ਸ਼ਬਦ ਯੂਜ਼ ਕੀਤੇ ਬਿਕੋਜ਼ ਹੈਸ਼ਟੈਗਸ ਤਾਂ ਸਾਨੂੰ ਖਾਸ ਕਰਕੇ ਇਸ ਮੂਵਮੈਂਟ ਦੇ ਵਿੱਚ ਬਹੁਤ ਜ਼ਿਆਦਾ ਵੱਖ ਵੱਖ ਵੇਖਣ ਨੂੰ ਮਿਲ ਰਹੇ ਹੈ ਬਟ ਇਹ ਜੋ ਤੁਹਾਡਾ ਹੈਸ਼ਟੈਗ ਹੈਗਾ ਟਰੈਕਟਰ ਟਵਿੱਟਰ ਕਾਈਂਡ ਆਫ ਸਟੈਂਡਸ ਆਊਟ ਰਾਈਟ ਇਹ ਸਪੈਸੀਫਿਕ ਸ਼ਬਦ ਤੁਸੀਂ ਕਿਉਂ ਚੁਣੇ ਐਕਚੁਅਲੀ ਜਦੋਂ ਨਾ ਅਸੀਂ ਫਾਰਮਿੰਗ 'ਤੇ ਸਾਡਾ ਇੱਕ ਗਰੁੱਪ ਬਣਿਆ ਹੋਇਆ ਸੀ 5-6 ਸਾਲ ਤੋਂ ਅਤੇ ਅਸੀਂ ਅਕਸਰ ਇਸ਼ੂਜ਼ 'ਤੇ ਗੱਲ ਕਰਦੇ ਰਹਿੰਦੇ ਸੀ ਅਤੇ ਹੁਣ ਸਾਡੀਆਂ ਗੱਲਾਂ ਜ਼ਿਆਦਾ ਹੁੰਦੀਆਂ ਪਈਆਂ ਸੀ ਜਦੋਂ ਭਵਜੀਤ ਨੇ ਗੱਲ ਕੀਤੀ ਅਤੇ ਭਵਜੀਤ ਨੇ ਕਿਹਾ ਵੀ ਸਾਨੂੰ ਨਾ ਜਦੋਂ ਵੀ ਕੋਈ ਇੰਟਰਨੈਸ਼ਨਲ ਨਿਊਜ਼ ਬਣਦੀ ਆ ਅਤੇ ਆਈ ਟੀ ਸੈੱਲ ਵਾਲੇ ਉਹਦੇ 'ਤੇ ਕੁਛ ਐਸੇ ਹੈਸ਼ਟੈਗ ਟ੍ਰੈਂਡ ਕਰਾਉਂਦੇ ਆ ਕਿ ਅਸਲੀ ਖਬਰ ਜਿਹੜੀ ਆ ਦੱਬੀ ਰਹਿ ਜਾਂਦੀ ਆ ਅਤੇ ਨਾਲੇ ਕਹਿਣਾ ਸੀ ਵੀ ਸਾਡੇ ਟੈਲੀਫੋਨ ਜਿਹੜੇ ਆ ਸਾਡੇ ਹੈੱਡਸੈੱਟ ਦੀ ਕਮੀ ਨਹੀਂ ਆ ਪੰਜਾਬ ਦੇ ਵਿੱਚ ਸਾਡੀ ਪਾਪੂਲੇਸ਼ਨ ਨਾਲੋਂ 3 ਗੁਣਾ ਜ਼ਿਆਦਾ ਸਾਡੇ ਕੋਲ ਹੈੱਡਸੈੱਟ ਆ ਅਸੀਂ ਸੋਸ਼ਲ ਮੀਡੀਆ 'ਤੇ ਵੀ ਹੈਗੇ ਹਾਂ ਬਟ ਜਿਹੜਾ ਇੱਕ ਫਾਰਮਲ ਫਾਰਮ ਆਫ ਸੋਸ਼ਲ ਮੀਡੀਆ ਆ ਟਵਿੱਟਰ ਆ ਜਿੱਥੇ ਰਾਈਟ ਪਰਸਨੈਲਿਟੀ ਨੂੰ ਅਸੀਂ ਟੈਗ ਕਰਦੇ ਹਾਂ ਸਾਡੇ ਉਸ ਚੀਜ਼ ਦਾ ਜਿਹੜਾ ਰਿਵਾਜ਼ ਆ ਉਹ ਘੱਟ ਆ ਐਂਟਰਟੇਨਮੈਂਟ ਵਾਲੇ ਪਾਸੇ ਤਾਂ ਅਸੀਂ ਹੈਗੇ ਹਾਂ ਸਾਡੇ ਕੋਲ ਸੋਫਟਵੇਅਰ ਵੀ ਆ ਸਾਡੇ ਕੋਲ ਇੰਟਰਨੈਟ ਕਨੈਕਸ਼ਨ ਵੀ ਆ ਅਸੀਂ ਜਾਣਕਾਰ ਵੀ ਹਾਂ ਪਰ ਅਸੀਂ ਐਕਸਪ੍ਰੈਸ ਨਹੀਂ ਕਰਦੇ ਅਤੇ ਇਹਨੇ ਜਦੋਂ ਗੱਲ ਕੀਤੀ ਅਤੇ ਇਹਨੂੰ ਗੱਲਾਂ ਗੱਲਾਂ ਦੇ ਭਵਜੀਤ ਦੇ ਮੂੰਹ 'ਚੋਂ ਨਿਕਲਿਆ ਵੀ ਕੁਛ ਐਸਾ ਕਰੀਏ ਜਿਵੇਂ ਟਵਿੱਟਰ ਟਰੈਕਟਰ ਟੂ ਟਵਿੱਟਰ ਸਮਥਿੰਗ ਅਤੇ ਜਦੋਂ ਇਹਨੇ ਗੱਲ ਕਹੀ ਨਾ ਅਤੇ ਉਹ ਕਿਉਂਕਿ ਟਵਿੱਟਰ ਸਾਡੇ ਟਰੈਕਟਰ 'ਤੇ ਬਹੁਤ ਸਾਡੇ ਨਾਲ ਜੁੜਿਆ ਹੋਇਆ ਲਫ਼ਜ਼ ਆ ਔਰ ਇੱਕ ਸਾਂਝਾ ਲਫ਼ਜ਼ ਆ ਜਿਹੜਾ ਕਿਸਾਨੀ ਮੋਰਚੇ ਦੇ ਸੰਘਰਸ਼ ਦੇ ਨਾਲ ਜੁੜਦਾ ਆ ਅਤੇ ਉਦੋਂ ਮੈਨੂੰ ਇੱਕ ਜਿਵੇਂ ਕੁਦਰਤੀ ਤੌਰ 'ਤੇ ਆਪਾਂ ਕੋਈ ਇੰਨੇ ਜ਼ਿਆਦਾ ਧਿਆਨ ਨਾਲ ਨਹੀਂ ਸੋਚਿਆ ਪਰ ਐਂ ਮੈਂ ਇਹਨੂੰ ਜ਼ਰੂਰ ਕਿਹਾ ਵੀ ਇਹ ਵਰਡ ਬਹੁਤ ਕੈਚੀ ਆ ਵੀ ਜੋ ਆਪਾਂ ਕਰਨਾ ਚਾਹੁੰਦੇ ਹਾਂ ਸ਼ਾਇਦ ਆਪਾਂ ਕੁਛ ਅੱਜ ਜੋ ਵੀ ਆਪਾਂ ਸਟਾਰਟ ਕਰੀਏ ਗੈਟ ਅ ਪੋਸਟਰ ਡਨ ਟੂਡੇ ਅਤੇ ਮੈਂ ਕਿਹਾ ਇੱਕ ਪੋਸਟਰ ਬਣਾ ਲਓ ਸਾਨੂੰ ਇਹ ਦਿਮਾਗ 'ਚ ਨਹੀਂ ਸੀ ਵੀ ਇਹ ਕਿੱਧਰ ਨੂੰ ਜਾਣਾ ਆ ਅਤੇ ਉਹ ਭਵਜੀਤ ਨੇ ਉਹ ਪੋਸਟਰ ਰੈਡੀ ਕੀਤਾ ਬਟ ਇਟ ਗੋਨ ਵਾਇਰਲ ਇਨ ਫਸਟ 24 ਆਵਰਸ ਉਹ ਇੰਡੀਆ ਦਾ ਜਿਹੜਾ ਨੈਸ਼ਨਲ ਮੀਡੀਆ ਉਹਨੇ ਪਿੱਕ ਕਰਨਾ ਸ਼ੁਰੂ ਕਰ ਦਿੱਤਾ ਉਹ ਸਾਡੇ ਲਈ ਬੜੀ ਉਹ ਵੱਡੀ ਇੱਕ ਹੌਸਲਾ ਅਫਜ਼ਾਈ ਵਾਲੀ ਗੱਲ ਸੀ ਵੀ ਅਸੀਂ ਸਹੀ ਲਫ਼ਜ਼ ਸ਼ਾਇਦ ਚੁਣੇ ਲਫ਼ਜ਼ ਦੇ ਵਿੱਚ ਕੁਛ ਸੀਗਾ ਵੀ ਸਾਰਿਆਂ ਨੇ ਕਨੈਕਟ ਫੀਲ ਕੀਤਾ ਔਰ ਯਕੀਨ ਮੰਨਿਓ ਜਿਹੜੇ ਬਜ਼ੁਰਗ ਜਿਹੜੇ ਕਿ ਸੋਸ਼ਲ ਮੀਡੀਆ 'ਤੇ ਵੀ ਹੈ ਨਹੀਂ ਕਈ ਵੈਸੇ ਵੀ ਬਜ਼ੁਰਗ ਆ ਜਿਨ੍ਹਾਂ ਨੇ ਸਿੱਧਾ ਵੀ ਟਵਿੱਟਰ ਜੁਆਇਨ ਕੀਤਾ ਮੋਰਚੇ ਦੇ ਵਿੱਚ ਜਦੋਂ ਅਸੀਂ ਗਏ ਉਹਨਾਂ ਨੇ ਸਿੱਖਿਆ ਵੀ ਅਤੇ ਸਾਡਾ ਇੱਕ ਟੀਚਾ ਸੀ 25,000 ਦਾ ਅਤੇ ਉਹ ਤਾਂ ਅਸੀਂ ਗਿਣਤੀ ਤਾਂ ਨਹੀਂ ਕਰ ਸਕਦੇ ਪਰ ਉਹ ਸ਼ਾਇਦ ਬਹੁਤ ਛੇਤੀ ਕੁਛ ਘੰਟਿਆਂ 'ਚ ਜਿਹੜਾ ਆ ਉਹ ਪੂਰਾ ਹੋ ਗਿਆ ਕਹਿਣ ਦਾ ਮਤਲਬ ਟਰੈਕਟਰ ਲਫ਼ਜ਼ ਦੇ ਨਾਲ ਜਿਹੜੀ ਸਾਡੀ ਕਿਸਾਨੀ ਆ ਬਹੁਤ ਡੂੰਘੇ ਤਰੀਕੇ ਨਾਲ ਜੁੜੀ ਹੋਈ ਹੈ ਅਤੇ ਟਰੈਕਟਰ ਅਤੇ ਟਵਿੱਟਰ ਉਹ ਇੱਕ ਸਟੇਟਮੈਂਟ ਆਪਣੇ ਆਪ ਦੇ ਵਿੱਚ ਦੱਸ ਦਿੰਦੀ ਆ ਵੀ ਟਰੈਕਟਰ ਵਾਲਿਆਂ ਨੂੰ ਹੁਣ ਟਵਿੱਟਰ 'ਤੇ ਆਉਣ ਦੀ ਲੋੜ ਆ ਆਪਣੀ ਗੱਲ ਕਹਿਣ ਲਈ ਜੀ
जी बिल्कुल. यू नो आपां भावें गल सोशल मीडिया दी कर रहे हैं, लोग थोड़ा जिहा लाइट ही लै लेंदे हैं कभी कभार के देखो ये तो सिर्फ यू नो ट्विटर या फेसबुक की आप गल करें, नॉट अ बिग डील. बट इस संघर्ष के एक एक चीज़ कितना तुसीं कह लो कितना मायना रखती है, उहदी मैं तुहाडे तों जानकारी लैना चाहवांगी. बिकॉज सोशल मीडिया खासकर जिस तरह तुसीं ट्विटर किया, इहदे ते भी एक ओपोजिशन कैंपेन चल रही है. तुसीं माड़ा जिहा इहनूं मैनशन कीता सी, मैं तुहाडे तों होर जानकारी इहदे बारे लैना चाहवांगी. इत्थे एक छोटी जिही ब्रेक लई रुकदे हां, तुसीं साडे नाल इस तरह बने रहो. प्रोग्राम लाइव तुहाडे नाल पेश करदे रहांगे ब्रेक तों बाद. ब्रेक तो बाद साहब का स्वागत, तुम वेख रहे हो प्रोग्राम अज का मुद्दा. मैं तुहाडी होस्ट आशमिता दिल्ली तो तुहाडे नाल जुड़ रहे हैं. साडे गेस्ट लुधियाना तो दिल्ली ट्रैवल कर रहे हैं, रुक के साडे नाल इस प्रोग्राम दे विच जुड़े हैं. इन्नी इंपोर्टेंट गल तुहाडे नाल शेयर कर रहे हैं अज. अट्रैक्टेड टू ट्विटर हैशटैग तुसीं जरूर वेख्या होना है, होपफुली तुसीं यूज़ किया. अगर तुसीं सोशल मीडिया ते इस मोर्चे नूं लैके कोई भी पोस्ट या कोई भी गल शेयर कर रहे हो, इत्थे सानूं ये जरूर मैनशन करना चाहिए है कि एक जिस तरह ऑन द ग्राउंड एकता बनी हुई है सारे प्रोटेस्टर्स की. जो आप गल करते हैं कि किस तरह तुसी भावें इत्थे फिजिकली नहीं पहुँच सकते, सोशल मीडिया राही तुसी ओही एकता दिखा सकते हो. तो ट्रैक्टर टू ट्विटर के पिछे डॉक्टर अमनदीप बैंस ते बबजीत सिंह दो इंडिविजुअल्स सानू ज्वाइन कर रहे हैं. तुहानू दोनों एक बार फिर प्रोग्राम दे विच स्वागत. बबजीत, तुसी थोड़ा जा ब्रेक तो पहले सानू दस रहे सी कि आईटी सैल इस मोर्चे नू सोशल मीडिया ते किन्ने वड्डे लेवल ते तुसी कह लो अफेक्ट करन दी कोशिश कर रहा है, टेयर डाउन करन दी कोशिश कर रहा है. इहदे बारे सानू थोड़ा होर दसो. व्हेन यू से आईटी सैल, तुसी स्पेसिफिकली की कहन दी कोशिश कर रहे हो? अश्मिता जी, ये ना अगर आप थोड़ा हिस्टोरिकली देखिए एंड स्पेशली अगर आप नॉन हिंदी स्पीकिंग स्टेट्स में देखिए, तो जो भी कोई उत्थे कोई सोशल मूवमेंट चलती है, किसी लॉ दे अगेंस्ट प्रोटेस्ट होंदा या लोग अपनी आवाज़ रेज करना चाहते हैं, तो उन्हां स्टेट्स नू बड़ा स्पेसिफिकली टारगेट किया जाता. उन्हां दी आइडेंटिटी, उन्हां दी लैंग्वेज, उन्हां दा कल्चर, वो मतलब उन्हां दे लई मतलब बड़े इंसल्टिंग वर्ड यूज़ किए जाते हैं. कहने का मतलब कि उस प्रोटेस्ट नू, उस आवाज़ नू, उस मुद्दे नू सीधा नहीं डील किया जाता, बट उन्होंने ना मतलब डीरेल करने की कोशिश की जाती है. सो सिमिलरली विद रिस्पैक्ट टू पंजाब, तो की होंगे कि जो भी कोई इतने गल हों कोई मुद्दा उठता, तो स्पैशली बस वह मतलब एक मिनट के कहें जी इन अतवाद ना जोड़ दो, इन खालिस्तान ना जोड़ दो. सो आई टी सैल जिन की मैं गल करता, बड़े ऑर्गनाइज टीम होंगे ने गियाँ, पोलीटल पार्टीज़ दियाँ, ये अपने जड़िया आइडियोलॉजिकल बॉडीज़ होंदिया ने. मैं नाम नहीं लेना चाहता, बट सबनों पता है कि अपनी रूलिंग पार्टी कि और उन्होंने पिछले आइडियोलॉजी किस किस ग्रुप की आ, किस ऑर्गनाइजेशन की आ. सो उन्हों का मोटिव पहला तो यह हों कि जोड़ा भी कोई आवाज़ उठ रही है रूलिंग रजीम के अगेंस्ट, उन्होंने पहला तो डिसक्रैडिट किया जाए. उस हों कि लोगों के उन्होंने भरोसा खत्म हों, फिर लोग उन्होंने ध्यान देने हट जाते. दूजा उन्होंने होंगे कि उन्होंने विलीफाई किया जाए, उन्होंने बदनाम किया जाए. जिदा हम पंजाब के केस के जिन्ना चिर एक किसान यूनियन से पंजाब के बैठे रहे, इन्होंने कोई ध्यान नहीं दिया. इन्होंने ये पंजाब बैठे ने कि ठीक है जी दफा करो, इन्होंने भुल जाओ, है ना. जदों ये दिल्ली पहुंचे तो सब तो पहला तुम मीडिया हाउसिज, उन्होंने तो मैं नाम ही लेना चाहता वा, आज तक हो गया, जी न्यूज़ हो गया, इंडिया टुडे हो गया, इदा के जो न्यूज़ चैनल ने, उन्होंने बस एकदम कैंपेन शुरू करता जी ये खालिस्तानी ने, ये नक्सलाइट ने, ये मतलब अलग स्टेट की मांग ही करना आए हैं, मतलब बिना किसी बेसिस तो. सो ये कुछ चीज़ा यहोजियां सीगियां जिन्होंने काउंटर करने दे विच या कह लो कि अपनी गल अगे रखने दे विच अपन थोड़े जे लैग कर रहे सीगे, क्योंकि जिहड़ा अपना नैशनल मीडिया इंडिया दा, उहदा कंप्लीटली इन्हां चीज़ों नू ब्लैकआउट कर दिंदा. उह तां तुहानू दसदे नहीं प्रोटेस्ट बारे कि इह कादे बारे हो रहा, इहदियां मंगां की नेगियां. उह जिवें पहलां कहा जी, उह तुहानू सिर्फ टारगेट करदे ने, तुहाडी परसनैलिटी नू, तुहाडी आइडेंटिटी नू, तुहाडी लैंग्वेज नू, तुहाडे कल्चर नू, तुहाडे ईवन रिलीजन नू भी टारगेट करदे ने, है ना. जिहड़ा सोशल मीडिया फिर जिवें तुहानू मैं आई टी सैल तुसीं पुछिआ मैनू, इह जिवें उहनां दियां ऑर्गनाइज्ड पे टीम्स हुंदियां नेगियां. इन फैक्ट आई वुड से उहनां पर ट्वीट पे करदे ने, इहनां दे जिहड़े आपां कहिंदे वी फ्रीलांसर लोक बैठे ने घरां 'च, उहनां कहिंदे तुसीं 500 ट्वीट करना, थोड़ा अभी 2 रुपए पर ट्वीट पे करांगे, और उन्होंने टारगेट दे दिता जाता. सो ये टीम्स होंदियां नेगियां जिहड़ियां सोशल मीडिया प्लेटफॉर्म के उपर इहो जिही मूवमेंट नूं डीरेल करने की कोशिश करदियां ने. तो उहदे लई जरूरी सीगा कि अपना जिहड़ा पंजाब दा यूथ आ, यंगस्टर्स नेगे, वह इस प्लेटफॉर्म के उपर आउण, उन्होंने किसी तरीके नाल मोटिवेट किया जाए, क्योंकि ट्विटर इट्स अ वेरी बोरिंग प्लेटफॉर्म, है ना.
ਕਿਉਂਕਿ ਇਹਦੇ ਵਿੱਚ ਕੋਈ ਕੋਈ ਇਹਦੇ ਵਿੱਚ ਕੋਈ ਮਿਊਜ਼ਿਕ ਰਿਲੀਜ਼ ਨਹੀਂ ਹੁੰਦਾ, ਕੋਈ ਸੈਲੀਬ੍ਰਿਟੀਜ਼ ਨਹੀਂ ਆਉਂਦੀਆਂ, ਸੋ ਇੱਕ ਬੜੀ ਡਿਫੀਕਲਟ ਟਾਸਕ ਸੀਗੀ. ਔਰ ਅਸੀਂ ਸ਼ੁਰੂ ਕਰਨ ਤੋਂ ਪਹਿਲਾਂ ਸਾਨੂੰ ਵੀ ਪਤਾ ਸੀਗਾ ਕਿ ਸਾਡੀ ਲਿਮਿਟੇਸ਼ਨਸ ਕੀ ਨੇ. ਅਸੀਂ ਕੋਈ ਸੋਸ਼ਲ ਮੀਡੀਆ ਸੈਲੀਬ੍ਰਿਟੀਜ਼ ਨਹੀਂ, ਇਹ ਨਹੀਂ ਹੈਗਾ ਵੀ ਅਸੀਂ ਲੋਕਾਂ ਨੂੰ ਕਾਲ ਕਰਾਂਗੇ, ਕਾਲ ਦੇਵਾਂਗੇ ਕਿ ਸੋਸ਼ਲ ਮੀਡੀਆ 'ਤੇ ਆਓ, ਟਵਿੱਟਰ ਦੇ ਉੱਪਰ ਔਰ ਆ ਜਾਣਗੇ. ਸੋ ਇਹ ਅਟਰੈਕਟਡ ਟੂ ਟਵਿੱਟਰ ਫਿਰ ਜਦੋਂ ਚੱਲਿਆ. ਇਨਫੈਕਟ ਆਈ ਵੁੱਡ ਸੇ ਕਿ ਹੁਣ ਅਸੀਂ ਖੁਦ ਇਹਦੇ ਤੋਂ ਇੰਸਪੀਰੇਸ਼ਨ ਲੈਂਦੇ ਹਾਂ, ਕਿਉਂਕਿ ਇਹ ਸਾਡੀ ਆਪਣੀ ਥੋਟ ਪ੍ਰੋਸੈਸ ਤੋਂ ਐਡਾ ਵੱਡਾ ਬਣ ਚੁੱਕਿਆ, ਇਹਦਾ ਦਾਇਰਾ ਐਡਾ ਵੱਡਾ ਬਣ ਚੁੱਕਿਆ. ਸੋ ਅਸੀਂ ਖੁਦ ਰੋਜ਼ ਇਹ ਤੋਂ ਇੰਸਪਾਇਰ ਹੁੰਦੇ ਹਾਂ ਵੀ ਆਪਾਂ ਯਾਰ ਹੋਰ ਚੰਗਾ ਕੀ ਕਰ ਸਕਦੇ ਹਾਂ. ਸੋ ਬੈਕ ਟੂ ਯਰ ਓਰੀਜਨਲ ਕੁਐਸਚਨ, ਸੋ ਆਈ ਟੀ ਸੈੱਲ ਬਸ ਉਹੀ ਚੀਜ਼ ਹੋ ਗਈ ਕਿ ਜਿਹੜਾ ਮਤਲਬ ਦੇ ਯੂਜ਼ ਦ ਟੈਕਨੋਲੋਜੀ, ਦੇ ਯੂਜ਼ ਦਿਸ ਸੋਸ਼ਲ ਮੀਡੀਆ ਸਪੇਸ ਜਸਟ ਟੂ ਡਿਸਕ੍ਰੈਡਿਟ ਯੂ, ਡੀਰੇਲ ਯੂ, ਦੇ ਵਿਲੀਫਾਈ ਯੂ, ਦੇ ਇਨਸਲਟ ਯੂ ਇਨ ਏ ਆਰਗਨਾਈਜ਼ਡ ਵੇ. ਜੀ ਪਵਜੀਤ, ਆਮ ਗਲੈਡ ਯੂ, ਹਾਂਜੀ ਆਮ ਗਲੈਡ ਤੁਸੀਂ ਇਹ ਮੈਨਸ਼ਨ ਕੀਤਾ ਕਿ ਇਹ ਬੈਕਗਰਾਊਂਡ ਦੇ ਵਿੱਚ ਹੋ ਰਿਹਾ, ਰਾਈਟ? ਬਿਕੋਜ਼ ਆਮ ਆਦਮੀ ਨਹੀਂ ਸੋਚਦਾ ਕਿ ਕਿਸੇ ਵੀ ਮੂਵਮੈਂਟ ਦੇ ਵਿੱਚ ਕਿਸ ਤਰ੍ਹਾਂ ਦੀ ਬੈਕਗਰਾਊਂਡ ਚੀਜ਼ਾਂ ਵੀ ਇਨਵੋਲਵਡ ਹਨ, ਰਾਈਟ? ਡਾਕਟਰ ਬੈਂਸ, ਅਗਰ ਮੈਂ ਤੁਹਾਡੇ ਤੋਂ ਪੁੱਛਾਂ ਇਸ ਮੋਰਚੇ ਦੇ ਵਿੱਚ, ਵੰਸ ਅਗੇਨ ਤੁਸੀਂ ਵੀ ਇੱਥੇ ਹੈਗੇ, ਤੁਸੀਂ ਇਸ ਅਟਰੈਕਟਿਵ ਟਵਿੱਟਰ ਕੈਂਪੇਨ ਨੂੰ ਵਧਾ ਰਹੇ ਹੋ, ਕਿਸ ਤਰ੍ਹਾਂ ਦੀ ਹੋਰ ਬੈਕਗਰਾਊਂਡ ਚੀਜ਼ਾਂ ਹੋ ਰਹੀਆਂ ਖਾਸ ਕਰਕੇ ਸੋਸ਼ਲ ਮੀਡੀਆ 'ਤੇ ਜੋ ਆਪਾਂ ਆਪਣੇ ਵਿਊਅਰਸ ਨੂੰ ਜਾਣਕਾਰ ਕਰ ਸਕਦੇ ਹਾਂ? ਯੂਨੋ ਕਿ ਸਾਡੀ ਹਮੇਸ਼ਾ ਇਹ ਕੋਸ਼ਿਸ਼ ਹੁੰਦੀ ਹੈ ਕਿ ਲੋਕਾਂ ਨੂੰ ਅਵੇਅਰ ਕੀਤਾ ਜਾਏ, ਉਹਨਾਂ ਨੂੰ ਸਹੀ ਇਨਫੋਰਮੇਸ਼ਨ ਦਿੱਤੀ ਜਾਏ ਕਿ ਜਿੱਥੇ ਸੋਸ਼ਲ ਮੀਡੀਆ ਕੰਸਰਨ ਹੈਗੀ ਬਹੁਤ ਵਧੀਆ ਇਹ ਚੀਜ਼ ਹੈ, ਬਟ ਇਹਨੂੰ ਅਬਿਊਜ਼ ਵੀ ਕੀਤਾ ਜਾ ਸਕਦਾ ਹੈ ਨਾ, ਕਿ ਤੁਸੀਂ ਧਿਆਨ ਨਾਲ ਸੋਸ਼ਲ ਮੀਡੀਆ ਨੂੰ ਯੂਜ਼ ਕਰੋ. ਡਾਕਟਰ ਬੈਂਸ, ਹੋਰ ਕੁਛ ਤੁਸੀਂ ਸਾਨੂੰ ਦੱਸ ਸਕਦੇ ਹੋ ਜੋ ਬੈਕਗਰਾਊਂਡ ਵਿੱਚ ਹੋ ਰਿਹਾ ਜਿੱਥੇ ਇਸ ਮੋਰਚੇ ਨੂੰ ਲੈ ਕੇ ਸੋਸ਼ਲ ਮੀਡੀਆ ਇਨਵੋਲਵ ਹੈਗੀ? ਹਾਂਜੀ ਬਿਲਕੁਲ ਜੀ, ਇਹਦੇ ਵਿੱਚ ਨਾ ਇਹਦੇ ਵਿੱਚ ਬਹੁਤ ਸਾਰੀਆਂ ਰਿਪੋਰਟਸ ਜਿਹੜੀਆਂ ਆ ਉਹ ਸਾਡੇ ਇੰਡੀਅਨ ਮੀਡੀਆ ਦੇ ਵਿੱਚ ਪਬਲਿਸ਼ ਵੀ ਹੋਈਆਂ ਆ. ਜਿਹੜਾ ਰਜੀਮ ਆ, ਜਿਹੜੀ ਗਵਰਨਮੈਂਟ ਆ, ਉਹਨਾਂ ਨੇ ਇੱਕ ਐਸਾ ਸਿਸਟਮ ਬਣਾਇਆ ਜਿਹਦੇ ਵਿੱਚ ਬਹੁਤ ਸਾਰੇ ਪੇਡ ਇੰਪਲੋਈਜ਼ ਆ ਜਿਹੜੇ ਕਿ ਸਾਡਾ ਸੋਸ਼ਲ ਮੀਡੀਆ ਪਲੱਸ ਜਿਹੜੇ ਇਲੈਕਟ੍ਰੋਨਿਕ ਚੈਨਲਸ ਆ ਉਹਨਾਂ ਦੇ ਉੱਤੇ ਨਿਗਾਹ ਰੱਖਦੇ ਆ. ਔਰ ਫੋਰ ਐਗਜ਼ਾਮਪਲ ਜਿਵੇਂ ਇੱਕ ਨਾਮ ਆ ਮੋਦੀ, ਅਤੇ ਇਹਦੀ ਗਿਣਤੀ ਕੀਤੀ ਜਾਂਦੀ ਹੈ ਵੀ ਇਹ ਲਫ਼ਜ਼ ਜਿਹੜਾ ਆ ਵਾਰ ਵਾਰ ਨਿਊਜ਼ ਚੈਨਲ ਦਿਖਾਉਣ, ਅਤੇ ਉਹਦੀ ਗਿਣਤੀ ਕਰਕੇ ਜੇ ਕਿਸੇ ਚੈਨਲ ਦੇ ਉੱਤੇ ਲਫ਼ਜ਼ ਘੱਟ ਦਿਖਾਇਆ ਜਾਂਦਾ ਆ ਅਤੇ ਬਹੁਤ ਹੀ ਤਰੀਕੇ ਦੇ ਨਾਲ ਉਹਨਾਂ ਦੇ ਤੱਕ ਇੱਕ ਮੈਸੇਜ ਪਹੁੰਚਾਇਆ ਜਾਂਦਾ ਆ ਕਿ ਤੁਹਾਡੀ ਜਿਹੜੀ ਰੇਟਿੰਗ ਆ ਡਾਊਨ ਚੱਲਦੀ ਪਈ ਆ ਦੂਸਰੇ ਤਰੀਕੇ ਦੇ ਨਾਲ, ਕਿਉਂਕਿ ਸਿੱਧਾ ਤਾਂ ਨਹੀਂ ਕਰ ਸਕਦੇ ਪਰ ਉਹਨਾਂ ਦੇ ਚੈਨਲਸ ਆ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਨੂੰ ਕਿਹਾ ਜਾਂਦਾ ਆ ਕਿ ਉਹ ਕਿਸੇ ਵੀ ਤਰੀਕੇ ਨਾਲ ਇਸ ਲਫ਼ਜ਼ ਤੋਂ ਸੱਜੇ ਖੱਬੇ ਨਾ ਜਾਣ. ਅਤੇ ਉਹ ਸਾਰੇ ਚੈਨਲਸ ਉਹਨਾਂ ਦੀ ਮਜਬੂਰੀ ਬਣ ਚੁੱਕੀ ਆ, ਉਹਨਾਂ ਨੂੰ ਪਤਾ ਵੀ ਸਾਨੂੰ ਕੋਈ ਨਾ ਕੋਈ ਵਾਚ ਕਰਦਾ ਪਿਆ ਬਹੁਤੇ ਤੇ ਇਸ਼ਤਿਹਾਰਬਾਜ਼ੀ ਨੂੰ ਲੈ ਕੇ ਜਾਂ ਕਈ ਚੀਜ਼ਾਂ ਨੂੰ ਲੈ ਕੇ ਉਹਨਾਂ ਦੀ ਮਜਬੂਰੀ ਆ, ਕੁਛ ਉਹਨਾਂ ਦੇ ਫਰੈਂਡਸ ਇਨ ਪੋਲੀਟਿਕਸ ਬਣ ਚੁੱਕੇ ਆ. ਇਸੇ ਤਰੀਕੇ ਦੇ ਨਾਲ ਸਾਰੀ ਦੀ ਸਾਰੀ ਕੈਂਪੇਨ ਕਈ ਵਾਰੀ ਪੈਰਲਲ ਕੈਂਪੇਨ ਖੜੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਜਿਹਦੇ ਵਿੱਚ ਸਾਨੂੰ ਐਂ ਲੱਗਦਾ ਜਿਵੇਂ ਕਿ ਕਿਸਾਨ ਮੋਰਚੇ ਦੇ ਵਿੱਚ ਹੋਇਆ ਵੀ ਇੱਕ ਧਿਰ ਜਿਹੜੀ ਹੈ ਉਹ ਕੋਰਟ ਜਾ ਰਹੀ ਹੈ ਸਾਡੇ ਲਈ ਫੈਸਲਾ ਲੈਣ, ਜਾਂ ਇੱਕ ਧਿਰ ਜਿਹੜੀ ਹੈ ਇੱਕ ਮੁਜ਼ਾਹਰਾ ਵੀ ਕਰਦੀ ਪਈ ਆ ਉਹ ਨਾਲ ਰਲਾ ਦਿੱਤੀ ਜਾਂਦੀ ਆ, ਜਾਂ ਕੋਈ ਐਸਾ ਇੱਕ ਟੌਪਿਕ ਖੜਾ ਕਰ ਦਿੱਤਾ ਜਾਂਦਾ ਆ ਕਿ ਜਿਹੜੇ ਓਪੀਨੀਅਨ ਰੱਖਣ ਵਾਲੇ ਲੋਕ ਹੈ ਉਹ ਇਸ ਕੈਂਪੇਨ ਨੂੰ ਛੱਡ ਕੇ ਦੂਸਰੇ ਪਾਸੇ ਓਪੀਨੀਅਨ ਰੱਖਣ ਸ਼ੁਰੂ ਕਰ ਦੇਣ. ਜਿਵੇਂ ਕਿ ਇੱਕ ਜਿਵੇਂ ਬਾਲੀਵੁੱਡ ਦੇ ਕਿਸੇ ਸੈਲੀਬ੍ਰਿਟੀ ਦੀ ਕੋਈ ਸਟੇਟਮੈਂਟ ਦਵਾ ਦੇਣੀ, ਜਾਂ ਕੋਈ ਧਰਮ ਦੇ ਨਾਂ ਦੇ ਉੱਤੇ ਕੋਈ ਮਾੜੇ ਲਫ਼ਜ਼ ਵਰਤ ਲੈਣੇ, ਤੇ ਅਸੀਂ ਸਾਰੇ ਦੇ ਸਾਰੇ ਉਸ ਪਾਸੇ ਨੂੰ ਸ਼ੁਰੂ ਹੋ ਜਾਂਦੇ ਹਾਂ. ਉਹ ਇੱਕ ਭਾਵੁਕਤਾ ਦੇ ਵਿੱਚ ਲਿਆ ਹੋਇਆ ਸਾਡਾ ਫੈਸਲਾ ਹੁੰਦਾ ਹੈ, ਅਸੀਂ ਉਹਦੇ 'ਤੇ ਚਲੋ ਕਰਦੇ ਹਾਂ, ਪਰ ਇਹਨਾਂ ਵੱਲੋਂ ਸਾਰੀ ਦੀ ਸਾਰੀ ਜਿਹੜੀ ਕੈਂਪੇਨ ਆ ਓਪੀਨੀਅਨ ਜਿੱਥੇ ਬਣ ਰਿਹਾ ਹੁੰਦਾ ਉਹਨੂੰ ਡਰੇਲ ਕਰਨ ਦੇ ਲਈ ਇੱਦਾਂ ਦੀਆਂ ਕੋਸ਼ਿਸ਼ਾਂ ਜਿਹੜੀਆਂ ਆ ਉਹ ਲਗਾਤਾਰ ਕੀਤੀਆਂ ਜਾਂਦੀਆਂ, ਕਿਉਂਕਿ ਉਹ ਵੱਡੀ ਧਿਰ ਆ, ਸਰਕਾਰ ਉਹਨਾਂ ਦੀ ਆ, ਔਰ ਸਰਮਾਏਦਾਰ ਉਹ ਹੈ, ਕਰੋਨੀ ਕੈਪੀਟਲਿਸਟ ਵੀ ਉਹਨਾਂ ਦੇ ਨਾਲ ਆ ਤੇ ਕਰੋਨੀ ਇੰਟਲੈਕਚੁਅਲ ਵੀ ਜਿਹੜੇ ਆ ਉਹਨਾਂ ਦੇ ਨਾਲ ਆ, ਬਟ ਫਿਰ ਵੀ ਜਿਹੜੇ ਸਾਡੇ ਫ੍ਰੀਲੈਂਸ ਮੀਡੀਆ ਆ, ਜਿਹੜਾ ਸਾਡੇ ਵੈਬ ਚੈਨਲਸ ਆ, ਇੰਟਰਨੈਸ਼ਨਲ ਮੀਡੀਆ ਆ, ਐਤਕੀ ਪਹਿਲੀ ਵਾਰੀ ਇਹ ਹੋਇਆ ਕਿ ਲੜਾਈ ਬਰਾਬਰੀ ਤੇ ਆ ਗਈ ਆ, ਅਸੀਂ ਦੱਬੇ ਨਹੀਂ, ਅਸੀਂ ਉਹਨਾਂ ਦਾ ਮੁਕਾਬਲਾ ਕੀਤਾ ਆ, ਉਹਦਾ ਕ੍ਰੈਡਿਟ ਜਿਵੇਂ ਤੁਹਾਡਾ ਚੈਨਲ ਆ ਜਾਂ ਪੰਜਾਬ ਦੇ ਵੈਬ ਚੈਨਲਸ ਆ ਸੋਸ਼ਲ ਮੀਡੀਆ 'ਤੇ ਉਹਨਾਂ ਨੇ ਸਟੋਰਮ ਕਰ ਦਿੱਤਾ. ਔਰ ਝੂਠ ਇੰਨਾ ਜ਼ਿਆਦਾ ਹੋ ਗਿਆ ਸੀ ਕਿ ਮੈਨੂੰ ਤਾਂ ਇਹ ਲੱਗਦਾ ਵੀ ਜਦੋਂ ਜ਼ੀ ਨਿਊਜ਼ ਨੇ ਝੂਠ ਬੋਲਿਆ ਕਿ ਖਾਲਸਾ ਏਡ ਵਰਗੀ ਸੰਸਥਾ ਨੂੰ ਟੈਰਰਿਸਟ ਆਰਗੇਨਾਈਜੇਸ਼ਨ ਦਾ ਨਾਂ ਦੇ ਕੇ ਵਾਰ ਵਾਰ ਬੋਲਿਆ, ਉਹਦੇ ਨਾਲ ਸਾਨੂੰ ਦਿੱਲੀ ਤੋਂ, ਮੱਧ ਪ੍ਰਦੇਸ਼ ਤੋਂ, ਰਾਜਸਥਾਨ ਤੋਂ ਜ਼ਿਆਦਾ ਸਪੋਰਟ ਮਿਲੀ, ਕਿਉਂਕਿ ਉਹ ਲੋਕ ਗੁੱਸੇ ਦੇ ਵਿੱਚ ਦਿੱਲੀ ਪਹੁੰਚੇ ਵੀ ਇਹ ਕਿਉਂ ਕਿਹਾ ਜਾ ਰਿਹਾ ਹੈ, ਕਿਉਂਕਿ ਇਹ ਤੇ ਚਿੱਟਾ ਦਿਨ ਵੇਲੇ ਬੋਲਣ ਵਾਲਾ ਝੂਠ ਆ. ਤੁਸੀਂ ਜਦੋਂ ਸਟੂਡੈਂਟ ਨੂੰ ਕੁੱਟਦੇ ਆ ਕੁਛ ਲੋਕ ਜਾਂ ਦੰਗੇ ਹੁੰਦੇ ਆ ਉਦੋਂ ਤੁਸੀਂ ਚੁੱਪ ਕਰ ਜਾਂਦੇ ਹੋ, ਬਟ ਇੱਕ ਲੰਗਰ ਦੀ ਵੀਡੀਓ ਬਣਾ ਕੇ ਤੁਸੀਂ ਅੱਤਵਾਦ ਲਫ਼ਜ਼ ਵਰਤ ਲੈਂਦੇ ਹੋ, ਤੇ ਉਹ ਜਿਹੜਾ ਕੰਟਰਾਸਟ ਸੀ ਨਾ ਉਹਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇੱਕ ਲੋਕ ਰਾਏ ਜਿਹੜੀ ਆ ਕਿਸਾਨ ਮੋਰਚੇ ਦੇ ਹੱਕ ਦੇ ਵਿੱਚ ਜਿਹੜੀ ਆ ਉਹ ਖੜੀ ਕੀਤੀ ਆ, ਉਹਦਾ ਸਾਨੂੰ ਫਾਇਦਾ ਵੀ ਮਿਲਿਆ. ਜੀ
जी डॉक्टर बैंस, तुसी सानू दस्या कि ये जो मीडिया इत्थे इस तरह की चीज़ां नू गलत पासे लैके जाए, लोगों नू डिस्ट्रैक्ट करन लई, राइट? जो साडे व्यूअर्स सानू अब्रॉड वेख रहे हैं, भावें नॉर्थ अमेरिका, यूके, आस्ट्रेलिया, जिथे भी तुसी बैठे हो, इंडिया तो बाहर तुसी वेख रहे हो सानू, इत्थे इन्ने वड्डे लैवल ते इस मोर्चे दे विच लोगों नू पता है, उन्होंने रैकग्निशन हैगी हुन इस मीडिया दी, गोदी मीडिया जो फ्रेज सानू बार बार सुनन नू मिल रहा है, ये सिर्फ सुनन नू नहीं मिल रहा, साडा अपना एक्सपीरियंस रहा, मैं अपनी अखां तो वेख्या है थां थां ते इस मोर्चे दे विच साइंस लगे हुए, गोदी मीडिया गैट आउट, तुहाडी इत्थे कोई जगह नहीं, ते जो तुसी लोकां नू दस रहे हो साडे बारे ओह गलत है, एंड तुसी न्यूज़ नहीं, तुसी ऑब्जेक्टिव नहीं, तुसी बिल्कुल एक तरह दी किसी पॉलिटिकल पार्टी दी बिकी हुई बां बन गए हो। बट डॉक्टर बैंस, पवजीत तुहाडे नाल इस तरह गल करदे रहांगे, एक होर छोटी जी ब्रेक लई इत्थे रुकदे हां, व्यूअर्स तुसी साडे नाल इस तरह जुड़े रहो, तुहाडी कॉल्स भी चुकांगे ब्रेक तो उस पार। ब्रेक तो बाद सारे का स्वागत, तुसी वेख रहे हो प्रोग्राम अज दा मुद्दा। दिल्ली पहुंचे हैं, मैनू बहुत ही ब्लेस्ड मैं कह रही हूँ फील हो रहा है कि मौका मिले इत्थे आके इस अंदोलन दे विच ऑन द ग्राउंड कवरेज तुहाडे नाल शेयर करन दा। साडी टीम तां शुरू तो इत्थे पहुंची हुई है, वक् वक् साडी टीम दे मैंबर्स न्यूज़ डेस्क तो प्रोग्राम्स तो तुहाडे नाल ग्राउंड दी रियालिटी शेयर कर रहे हैं, तो जिथे ग्राउंड दी रियालिटी दी गल आंदी है, ये बहुत ही इंपॉर्टेंट है कि जो चीज़ां सही हैं, जो वधिया चीज़ां, उन्होंने उन्हां दे बारे तुहानू आपां दसीए, बट जो चीज़ां इस मोर्चे नू तोड़न की कोशिश कर रही है उन्होंने बारे भी सानू जानकार होना चाहिए, उन्होंने बारे भी जानकारी तुहाडे नाल शेयर कर रहे हैं। ट्रैक्टर टू ट्विटर हैशटैग की गल चल रही है, कैंपेन जो डॉक्टर अमनदीप बैंस ते पवजीत सिंह ने शुरू की, एक बार फिर मैं गैस्ट नू प्रोग्राम दे विच स्वागत करना चाहूँगी, तुहानू दोनों नू स्वागत। तुसी लुधियाना तो दिल्ली राह विच रुक के साडे नाल प्रोग्राम दे विच जुड़ रहे हो, थैंक यू सो मच। जो तुसी इत्थे पहुंचोगे जरूर साडे नाल जुड़े हो, कुछ कॉलर्स साडे नाल जुड़ चुके, उन्होंने भी सुन लेंगे। सत श्री अकाल, तुसी ऑन एयर हो। हां जी, सत श्री अकाल जी, सारे श्रोतिया नू प्यार भरी सत श्री अकाल। सत श्री अकाल जी। हां जी, मेरा दसनिया ये आ कि सारे अपने भारत दे किरतियां, ये लड़ाई है किरतियां दी ते रुट खसुट करन वाले दे विचार, ते सानू रोज रोज दे मरन नालों ये जिहड़ा इन्हां ने फैसला लिया, सारियां यूनियन ने, सारे असीं इकट्ठे हो के इस लड़ाई नू असीं जितना। ਤੇ ਮੈਂ ਇਹ ਵੀ ਨਹੀਂ ਕਹਿੰਦਾ ਕਿ ਤੁਸੀਂ ਇੱਥੇ ਇਕੱਲੇ ਨਹੀਂ ਗਏ, ਸਾਡੇ ਭਾਵੇਂ ਅਸੀਂ ਕਿੱਥੇ ਰਹਿੰਦੇ ਹਾਂ, 50-50 ਸਾਲਾਂ ਦੇ ਇੱਥੇ ਰਹਿੰਦੇ ਹਾਂ, ਅਤੇ ਅਸੀਂ ਤੁਹਾਡੇ ਨਾਲ ਆ, ਸਾਡਾ ਤਾਮ ਅਤੇ ਮਾਨ ਸਾਰਾ ਕੁਝ ਤੁਹਾਡੇ ਨਾਲ ਆ, ਅਤੇ ਅਸੀਂ ਉਹ ਅੱਗੇ ਵਾਲੇ ਪੰਜਾਬੀ ਨਹੀਂ ਗਏ, ਅਸੀਂ ਵੈਲ ਇਸਟੈਬਲਿਸ਼ਡ ਹਾਂ, ਅਸੀਂ ਕੁਛ ਕਰ ਸਕਦੇ ਹਾਂ ਅਤੇ ਕਰਾਂਗੇ, ਅਸੀਂ ਆਪਣੇ ਭਰਾਵਾਂ ਦੇ ਸਾਂਝੇ ਸਾਡੇ ਸਾਰੇ, ਇਹ ਸਾਡਾ ਪਰਿਵਾਰ ਆ ਸਾਡਾ ਬਹੁਤ ਵੱਡਾ, ਅਸੀਂ ਇਹਨਾਂ ਵਾਸਤੇ ਜੋ ਵੀ ਕਹਿਣਗੇ ਅਸੀਂ ਕਰ ਸਕਦੇ ਹਾਂ, ਅਸੀਂ ਇੱਥੇ ਯੂਐਨ ਦੇ ਵਿੱਚ ਵੀ ਜਾ ਰਹੇ ਹਾਂ, ਹਜ਼ਾਰਾਂ ਲੈਟਰ ਲੱਖਾਂ ਲੈਟਰ ਘੱਲ ਰਹੇ ਹਾਂ, ਜੇ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਲੋੜ ਆ, ਇਹ ਸਾਨੂੰ ਇੱਕ ਆਵਾਜ਼ ਮਾਰਨ ਤੇ ਅਸੀਂ ਸਾਰਾ ਕੁਛ ਇਹਨਾਂ ਵਾਸਤੇ ਕਰਨ ਵਾਸਤੇ ਤਿਆਰ ਹਾਂ, ਇਹ ਇਕੱਲੇ ਨਹੀਂ, ਇਹ ਇਕੱਲੇ ਨਾ ਸਮਝਣ, ਇਹ ਪਰਿਵਾਰ ਹੁਣ ਸਾਰੀ ਦੁਨੀਆ 'ਚ ਫੈਲ ਗਿਆ, ਤੇ ਇਹ ਮੋਰਚਾ ਅਸੀਂ ਜਿੱਤ ਕੇ ਹਟਾਂਗੇ, ਇਹ ਸੱਚਾਈ ਦਾ ਤੇ ਝੂਠ ਦੀ ਲੜਾਈ ਆ ਜੀ, ਤੇ ਸੱਚ ਹਮੇਸ਼ਾ ਜਿੱਤ ਆ ਜੀ ਜੀ। ਸਰ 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 ਤੁਸੀਂ ਕੌਣ, ਤੁਹਾਡਾ ਨਾਂ ਤੇ ਤੁਸੀਂ ਕਿੱਥੋਂ ਸਾਨੂੰ ਜੁਆਇਨ ਕਰ ਰਹੇ ਹੋ? ਮੈਂ ਅਜੀਤ ਸਿੰਘ ਗੱਲ ਆ, ਮੈਂ ਫ੍ਰੈਜ਼ਨੋ ਕੈਲੀਫੋਰਨੀਆ ਤੋਂ ਕਰ ਰਿਹਾ ਖਾਲ ਜੀ, ਮੈਂ ਇੱਥੇ ਫਾਰਮਰ ਵੀ ਆ, ਬਿਜ਼ਨਸਮੈਨ ਵੀ ਆ ਤੇ ਸੇਵਾਦਾਰ ਵੀ ਆ, ਤੁਹਾਡੇ ਨਾਲ ਗੱਲ ਹੁੰਦੀ ਰਹਿੰਦੀ ਆ, ਪਰ ਮੇਰਾ ਮਨ ਤੇ ਤਨ ਇਹ ਮੇਰੇ ਇਸ ਵੱਡੇ ਪਰਿਵਾਰ ਦੇ ਨਾਲ, थैंक यू सो मच अजीत सिंह जी। मैं इतने सिर्फ एक छोटी जी पॉइंट रखना चाहती हाँ, ऑन द ग्राउंड साड़ी बहुत लोगों नाल गल हो रही है, जो एक आम आदमी तौर पर इस मोर्चे विच इनवॉल्व हैं, एक तो लीडर्स ते सेलिब्रिटीज़ ते जो वड्डी ऑर्गनाइजेशन वो भी हैगी, बट साड़ी रेगुलर मामूली लोगों नाल गल हो रही है, एंड मैं तुहानू दसना चाहती हाँ, तुसीं अगर NRI सानू वेख रहे हो, ਉਹਨਾਂ ਨੂੰ ਪਤਾ ਹੈ ਕਿ ਤੁਹਾਡੀ ਸਪੋਰਟ ਕਿੰਨੇ ਵੱਡੇ ਲੈਵਲ 'ਤੇ ਉਹਨਾਂ ਦੇ ਪਿੱਛੇ ਹੈ, ਇਸ ਚੀਜ਼ ਦੀ ਬਹੁਤ ਵੱਡੀ ਇੰਪੋਰਟੈਂਸ ਹੈ, ਉਹ ਬਹੁਤ ਹੀ ਧੰਨਵਾਦੀ ਹਨ ਕਿ ਤੁਹਾਡੀ ਸਪੋਰਟ ਉਹਨਾਂ ਦੇ ਪਿੱਛੇ, ਸੋ ਜੋ ਵੀ ਤੁਸੀਂ ਕਰ ਰਹੇ ਹੋ ਕਰਦੇ ਰਹੋ, ਉਹ ਮਾਇਨੇ ਬਿਲਕੁਲ ਰੱਖਦੀ ਹੈ। ਕਾਲਰ ਨੇ ਹੁਣੇ ਕਿਹਾ ਕਿ ਆਪਾਂ
ਜਿੱਦਾਂ ਕਹਿੰਦੇ ਨਾ ਇੰਟਲੈਕਚੁਅਲਸ ਹਨ, ਅਸਟੈਬਲਿਸ਼ਡ ਹਨ, ਇਹ ਚੀਜ਼ ਸਿਰਫ ਸਾਡੇ ਐਨਆਰਆਈਜ਼ ਜਾਂ ਜੋ ਅਬਰੋਡ ਵੱਸਦੇ ਪੰਜਾਬੀਆਂ 'ਤੇ ਲਾਗੂ ਨਹੀਂ ਹੁੰਦੀ। ਇਸ ਮੋਰਚੇ ਦੇ ਵਿੱਚ ਵੀ ਤੁਸੀਂ ਕਹਿ ਲਓ ਸਮਝਦਾਰ ਲੋਕ ਆਏ ਹਨ, ਭਾਵੇਂ ਉਹ ਪਿੰਡਾਂ ਤੋਂ ਆਏ ਹਨ, ਉਹ ਕੋਈ ਇਲਿਟਰੇਟ ਜਾਂ ਜਿਹਦੇ ਕਹਿ ਲਓ ਨਾ ਇਗਨੋਰੈਂਟ ਨਹੀਂ ਹੈਗੇ। ਡਾਕਟਰ ਬੈਂਸ, ਜਿੱਥੇ ਇਸ ਕੈਂਪੇਨ ਨੂੰ ਇੱਕ ਸੋਫਿਸਟੀਕੇਟਡ ਤਰੀਕੇ ਨਾਲ ਸੋਸ਼ਲ ਮੀਡੀਆ 'ਤੇ ਇੱਕ ਹਥਿਆਰ ਦੀ ਤਰ੍ਹਾਂ ਤੁਸੀਂ ਯੂਜ਼ ਕਰ ਰਹੇ ਹੋ ਪ੍ਰੋਟੈਕਟ ਕਰਨ ਲਈ ਇਸ ਅੰਦੋਲਨ ਨੂੰ, ਇਹਨੂੰ ਹੋਰ ਸਟਰੈਂਥਨ ਕਰਨ ਲਈ, ਕਿਸ ਤਰ੍ਹਾਂ ਦੀ ਰਿਸੈਪਸ਼ਨ ਹੋ ਰਹੀ ਹੈ ਇੱਥੇ ਲੋਕਲੀ? ਤੁਸੀਂ ਕਿਹਾ ਕਿ ਤੁਸੀਂ ਨਵੇਂ ਟਵਿੱਟਰ ਯੂਜ਼ਰਸ ਵੀ ਬਣਾ ਰਹੇ ਹੋ, ਕੁਛ ਸਾਡੇ ਬਜ਼ੁਰਗ ਜੁਆਇਨ ਕਰ ਰਹੇ ਟਵਿੱਟਰ ਨੂੰ ਪਹਿਲੀ ਵਾਰੀ, ਅਤੇ ਜੋ ਲੋਕ ਯੂਜ਼ ਕਰ ਰਹੇ ਹੈ ਇਸ ਹੈਸ਼ਟੈਗ ਨੂੰ, ਉਹਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਹੋ ਰਿਹਾ, ਤੁਸੀਂ ਕੀ ਵੇਖ ਰਹੇ ਹੋ ਇਸ ਚੀਜ਼ ਨੂੰ ਲੈ ਕੇ? ਇਹਦੇ ਵਿੱਚ ਜੀ ਬਹੁਤ ਜਗ੍ਹਾ ਅਸੀਂ ਦੇਖਿਆ ਪਰਸਨਲੀ ਕਿ ਦਾਦੇ ਅਤੇ ਪੋਤੀ ਨੇ ਜਾਂ ਦਾਦੇ ਜਾਂ ਪੋਤੇ ਨੇ ਟਵਿੱਟਰ 'ਤੇ ਇਕੱਠਿਆਂ ਅਕਾਊਂਟ ਬਣਾਇਆ। ਉਹਦਾ ਕਾਰਨ ਇਹ ਸੀ, ਜਦੋਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਦਾ ਕਿ ਅਸੀਂ ਜ਼ਮੀਨੀ ਲੜਾਈ ਲੜਨੀ ਜਾਣਦੇ ਹਾਂ, ਬਟ ਜਿਹੜਾ ਦੁਸ਼ਮਣ ਆ ਨਾ ਉਹ ਜ਼ਮੀਨ 'ਤੇ ਮੂਹਰੇ ਨਹੀਂ ਆਉਂਦਾ, ਦੁਸ਼ਮਣ ਸਾਨੂੰ ਵੱਖਰੇ ਤਰੀਕੇ ਨਾਲ ਹਿੱਟ ਕਰਦਾ। ਜਦੋਂ ਕਿਸੇ ਫੋਰਨ ਆਫਿਸ ਦੀ ਸਟੇਟਮੈਂਟ ਆਉਂਦੀ ਹੈ, ਮੰਨ ਲਓ ਕੈਨੇਡਾ ਦੇ ਪੀਐਮ ਨੇ ਸਟੇਟਮੈਂਟ ਦਿੱਤੀ, ਅਤੇ ਇਹ ਲੋਕ ਉੱਥੇ ਜਾ ਕੇ ਸਾਨੂੰ ਬਦਨਾਮ ਕਰਨ ਦੇ ਲਈ ਟ੍ਰੈਂਡਿੰਗ ਕਰਾਉਂਦੇ ਆ, ਜਿਹਦੇ ਨਾਲ ਕਿ ਇੱਕ ਮੈਸੇਜ ਜਾਵੇ ਜਾਂ ਇੱਕ ਇੰਟਰਨੈਸ਼ਨਲ ਨਿਊਜ਼ ਨੂੰ ਬਦਲਿਆ ਜਾ ਸਕੇ। ਜਦੋਂ ਇਹ ਅਸੀਂ ਗੱਲ ਸਮਝਾਈ ਤੇ ਜਿਹੜੇ ਬਜ਼ੁਰਗਾਂ ਦਾ ਕੋਈ ਸੋਸ਼ਲ ਮੀਡੀਆ ਅਕਾਊਂਟ ਨਹੀਂ ਸੀ, ਉਹਨਾਂ ਨੂੰ ਵੀ ਇਹ ਗੱਲ ਸਮਝ ਆਈ ਵੀ ਨਹੀਂ, ਜੇ ਇਹ ਗੱਲ ਰੱਖਦੇ ਆ ਤੇ ਸਾਨੂੰ ਕੋਈ ਵੀ ਪਾਸਾ ਜਿਹੜਾ ਆ ਨਾ ਉਹ ਇਸ ਮੋਰਚੇ ਦੇ ਵਿੱਚ ਖਾਲੀ ਨਹੀਂ ਛੱਡਣਾ ਚਾਹੀਦਾ। ਜਿੱਦਾਂ ਦੀ ਭਾਸ਼ਾ ਸਾਡਾ ਦੁਸ਼ਮਣ ਵਰਤਦਾ ਆ, ਸਾਨੂੰ ਸਲੀਕੇ ਦੇ ਨਾਲ, ਇੱਕ ਲਹਿਜ਼ੇ ਦੇ ਨਾਲ, ਫੈਕਟ ਦੇ ਨਾਲ ਉਹਨੂੰ ਕਾਊਂਟਰ ਜ਼ਰੂਰ ਕਰਨਾ ਚਾਹੀਦਾ। ਕਿਉਂਕਿ ਦੇਖੋ ਪੰਜਾਬੀਆਂ ਦਾ ਇਹ ਲਿਟਮਸ ਟੈਸਟ ਸੀ, ਅਸੀਂ ਪਿਛਲੇ 30 ਸਾਲਾਂ ਦੇ ਵਿੱਚ ਬਹੁਤ ਅਗਾਂਹ ਆ ਗਏ ਹਾਂ। ਅਸੀਂ ਸਾਡਾ 2.5 ਲੱਖ ਦੇ ਕਰੀਬ ਯੂਥ ਜਿਹੜਾ ਆ ਫੋਰਨ ਯੂਨੀਵਰਸਿਟੀ ਤੋਂ ਪੜ੍ਹ ਜਾਂਦਾ ਆ, ਔਰ ਇੰਡੀਆ ਦੇ ਵਿੱਚ ਜਿੰਨੇ ਕੰਪੀਟੀਸ਼ਨ ਐਗਜ਼ਾਮ ਹੁੰਦੇ ਆ, ਹਾਲਾਂਕਿ ਇਹ ਗੱਲ ਕਦੇ ਮੀਡੀਆ 'ਚ ਨਹੀਂ ਆਈ, ਜੇ ਸਾਡੇ ਕੋਈ ਚੰਗੇ IIT ਵਰਗੇ ਐਗਜ਼ਾਮ ਹੁੰਦੇ ਆ ਤਾਂ ਸਾਡਾ ਪੰਜਾਬ ਬੋਰਡ ਸੈਕਿੰਡ ਸਭ ਤੋਂ ਵੱਡਾ ਉਹ ਬੋਰਡ ਆ ਜਿੱਥੋਂ ਮੈਕਸੀਮਮ ਨਿਆਣੇ ਅਸੀਂ ਭੇਜਦੇ ਹਾਂ, ਪਰ ਅਸੀਂ ਕਦੇ ਆਪਣੀ ਇਹਨਾਂ ਚੀਜ਼ਾਂ ਦੀ ਸਿਫਤ ਨਹੀਂ ਕੀਤੀ। ਪਰ ਇਸ ਵੇਲੇ ਉਹ ਲਿਟਮਸ ਟੈਸਟ ਕਲੀਅਰ ਹੋ ਗਿਆ, ਅਸੀਂ IT ਸੈੱਲ ਦੇ ਟ੍ਰੈਂਡ ਨੂੰ ਉਹਨਾਂ ਤੋਂ ਦੁੱਗਣਾ ਤੇ ਚੌਗਣਾ ਟ੍ਰੈਂਡ ਕਰਾ ਕੇ ਤੋੜਿਆ। ਟਵਿੱਟਰ ਦੀ ਭਾਸ਼ਾ ਦੇ ਵਿੱਚ ਜੇ ਉਹਨਾਂ ਨੇ 50,000 ਟਵੀਟ ਕਰਾਏ ਤੇ ਅਸੀਂ ਆਪਣੇ ਹੱਕ ਦੇ ਵਿੱਚ 2 ਤੋਂ 2.5 ਲੱਖ ਵੀ ਕਰਾਏ, ਸਾਡੇ ਆਪ ਦੇ ਹੈਂਡਲ ਦੇ ਇੰਪ੍ਰੈਸ਼ਨ 1 ਮਿਲੀਅਨ ਹੋਣ ਜਾ ਰਹੇ ਆ। ਇਹ ਸਾਰੀ ਤਾਕਤ ਭਵਜੀਤ ਦੀ ਜਾਂ ਮੇਰੀ ਨਹੀਂ ਸੀ, ਇਹ ਅਸੀਂ ਕੁਛ ਵੀ ਨਹੀਂ ਕਰ ਸਕਦੇ ਇੱਕ ਅਕਾਊਂਟ ਤੋਂ, ਇਹ ਸਾਡੇ ਆਮ ਬੱਚਿਆਂ ਦੀ ਪੜ੍ਹਾਈ, ਉਹਨਾਂ ਦੀ ਮਿਹਨਤ ਔਰ ਓਵਰਸੀਜ਼ ਭਾਈਚਾਰਾ, ਇੱਕ ਸਾਂਝਾ ਪਰਿਵਾਰ ਪੰਜਾਬ ਦਾ ਜਿਹੜਾ ਅਲੱਗ ਅਲੱਗ ਜਗ੍ਹਾ ਤੇ ਜਿਹਨਾਂ ਨੇ ਮੱਲਾਂ ਮਾਰੀਆਂ ਆ, ਇਹ ਉਹਦਾ ਸਾਂਝਾ ਰਿਜ਼ਲਟ ਆਇਆ। ਔਰ ਯਕੀਨ ਮੰਨਿਓ, ਮੈਂ ਇੱਕ ਗੱਲ ਦਾਅਵੇ ਨਾਲ ਕਹਿਣੀ ਚਾਹੁੰਦਾ ਆ, ਜੋ ਸਰਕਾਰਾਂ ਦਾ ਹਾਲ ਆ ਜੇ ਆਪਾਂ ਪਿਛਲਾ ਸਮਾਂ ਦੇਖੀਏ, ਸ਼ਾਇਦ ਜਿਹੜਾ ਮਿਲਟਰੀ ਐਕਟ, ਬਹੁਤ ਕੁਛ ਆ ਜਿਹੜਾ ਇਸ ਮੋਰਚੇ 'ਚ ਨਹੀਂ ਹੋਇਆ, ਉਹਦੇ 'ਚੋਂ ਇੱਕ ਇਹ ਹੈ ਵੀ ਇੱਕ ਮਿਲਟਰੀ ਐਕਸ਼ਨ ਇਸ ਚੀਜ਼ ਨੂੰ ਰੋਕਣ ਦੇ ਲਈ 4th-5th ਦਿਨ ਕੁਛ ਐਸਾ ਮਿਲਟਰੀ ਐਕਸ਼ਨ ਹੋ ਸਕਦਾ ਸੀ ਜਿਹੜਾ ਪਿੱਛੇ ਨਹੀਂ ਹੋਇਆ। ਔਰ ਉਹਦਾ ਕਾਰਨ ਕੀ ਆ, ਸਾਡੇ ਜਿਹੜੇ ਪੰਜਾਬੀ ਭਾਈਚਾਰੇ ਦੀ ਆਵਾਜ਼ ਜਿਹੜੀ ਫੋਰਨ ਆਫਿਸ ਤੋਂ ਬਣ ਕੇ ਆਈ, ਚਾਹੇ ਉਹ ਕੈਨੇਡਾ ਤੋਂ ਆਈ, ਚਾਹੇ ਉਹ UK ਦੇ ਜਿਹੜੇ MPs ਆ ਉਹਨਾਂ ਨੇ ਸਪੋਰਟ ਕੀਤਾ, ਉਹ ਵੀ ਅਸੀਂ ਬੜੀ ਕਾਮਯਾਬੀ ਦੇ ਨਾਲ ਪੰਜਾਬੀ ਭਾਈਚਾਰਾ ਵਧਾਈ ਦਾ ਪਾਤਰ ਹੈ ਕਿ ਸਰਕਾਰ ਨੇ ਨੈਗੋਸ਼ੀਏਟ ਕਰਨਾ ਠੀਕ ਸਮਝਿਆ। ਕਿਉਂਕਿ ਪੰਜਾਬੀ ਹੁਣ ਇੱਕ ਐਸੇ ਪਲੇਟਫਾਰਮ 'ਤੇ ਆ ਚੁੱਕੇ ਆ ਜਿੱਥੇ ਸਰਕਾਰ ਨੂੰ ਲੱਗਿਆ ਕਿ ਨਹੀਂ, ਗੱਲਬਾਤ ਕਰਨੀ ਬਣਦੀ ਆ, ਨਹੀਂ ਤਾਂ ਕੋਈ ਵਾਧਾ ਵੀ ਹੋ ਸਕਦਾ ਸੀ ਕਿਉਂਕਿ ਪਹਿਲਾਂ ਇਹ ਹੁੰਦਾ ਰਿਹਾ। ਸੋ ਅਸੀਂ ਇਹ ਸਾਡੇ ਲਈ ਇੱਕ ਲਿਟਮਸ ਟੈਸਟ ਸੀ ਜਿਹੜਾ ਪੰਜਾਬੀਆਂ ਨੇ ਪਾਸ ਕੀਤਾ ਹੈ। ਤਰ੍ਹਾਂ ਇਸ ਮੋਰਚੇ ਨੂੰ ਤੋੜਨ ਦੀ ਗੱਲ ਹੋ ਰਹੀ ਹੈ ਇੱਥੇ, ਖਾਸ ਕਰਕੇ ਦਿੱਲੀ ਦੇ ਵਿੱਚ ਇੰਟਰਨੈਟ ਦੀ ਬਹੁਤ ਹੀ ਜ਼ਿਆਦਾ ਪ੍ਰੋਬਲਮ ਆ ਰਹੀ ਹੈ, ਤੁਹਾਨੂੰ ਦੱਸਣ ਦੀ ਲੋੜ ਨਹੀਂ ਹੈ ਕਿਉਂ। ਖਾਸ ਕਰ ਜੋ ਤੁਸੀਂ ਇਨ ਪ੍ਰੋਟੈਸਟ ਗਰਾਊਂਡਸ 'ਤੇ ਜਾਂਦੇ ਹੋ, ਨੈੱਟ ਅਤੇ ਫੋਨ ਦੀ ਸਰਵਿਸ ਤਾਂ ਜਮ੍ਹਾਂ ਹੀ ਖਰਾਬ ਹੁੰਦੀ ਹੈ, ਬਟ ਅੱਜ ਸਾਨੂੰ ਵੀ ਥੋੜ੍ਹੀ ਜਿਹੀ ਇਹ ਪ੍ਰੋਬਲਮ ਆ ਰਹੀ ਹੈ। ਮੈਂ ਇੱਕ ਵਾਰੀ ਫਿਰ ਸਾਡੇ ਜੋ ਕਾਲਰ ਸਾਡੇ ਨਾਲ ਜੁੜੇ ਸੀ, ਹਰਦੇਵ ਜੀ, ਤੁਸੀਂ ਕਹਿ ਰਹੇ ਸੀ ਅਪੋਲੋਜਾਈਜ਼ ਕਰਦੀ ਹਾਂ, ਨੈੱਟ ਨੂੰ ਲੈ ਕੇ ਇੱਥੇ ਬਹੁਤ ਪ੍ਰੋਬਲਮਸ ਆ ਰਹੀਆਂ, ਸਾਨੂੰ ਨਹੀਂ ਲੱਗਦਾ ਇਹ ਚੀਜ਼ ਕੋਈ ਐਕਸੀਡੈਂਟ ਹੈਗੀ, ਲੱਗਦਾ ਕਿ ਜਾਣ ਬੁੱਝ ਕੇ ਹੋ ਰਿਹਾ, ਬਟ ਤੁਹਾਡਾ ਕਮੈਂਟ ਵਿੱਚ ਰਹਿ ਗਿਆ ਸੀ, ਪਲੀਜ਼ ਸਰ। ਹਾਂਜੀ ਹਾਂਜੀ, ਮੈਂ ਕਹਿ ਰਿਹਾ ਸੀ ਤੁਸੀਂ ਇਹ ਦੋਵੇਂ ਮਿਸਟਰ ਬੈਂਸ ਤੇ ਭਵਜੀਤ ਨੂੰ ਲਿਆਂਦਾ ਅੱਜ ਟੀਵੀ ਸਕਰੀਨ ਤੇ, ਬਹੁਤ ਵਧੀਆ ਇਹਨਾਂ ਨੇ ਜਿਹੜਾ ਹੈ ਸ਼ੁਰੂ ਕੀਤਾ ਕੰਮ, ਗਵਰਨਮੈਂਟ ਜਿਹੜੀ ਡੈਮੇਜ ਕਰ ਰਹੀ ਸੀ ਇਸ ਐਜੀਟੇਸ਼ਨ ਨੂੰ, ਉਹਨੂੰ ਕਾਊਂਟਰ ਕਰਨ ਵਾਸਤੇ ਇਹਨਾਂ ਨੇ ਇਹ ਅਕਾਊਂਟ ਬਣਾਇਆ ਟ੍ਰੈਕਟਰ ਟੂ ਟਵਿੱਟਰ। ਇੰਝ ਲੱਗਿਆ ਮੈਨੂੰ ਇਹ ਦੇਖ ਕੇ ਕਿ ਇਹਨਾਂ ਦੇ ਮਨ ਵਿੱਚ ਬਹੁਤ ਦਰਦ ਆ ਕਿ ਸਾਡੇ ਕਿਸਾਨ ਜਿਹੜੇ ਨੇ ਉਹ ਸੰਘਰਸ਼ ਦੇ ਵਿੱਚ ਨੇ ਅਤੇ ਗਵਰਨਮੈਂਟ ਉਹਨਾਂ ਨੂੰ ਡੈਮੇਜ ਕਰ ਰਹੀ ਆ ਸਾਰੀ ਐਜੀਟੇਸ਼ਨ ਨੂੰ। ਬਹੁਤ ਵਧੀਆ ਐਫਰਟ ਆ ਇਹਨਾਂ ਦੀ, ਮੈਂ ਅਪਰੀਸ਼ੀਏਟ ਕਰਦਾ। ਪਰ ਮੈਂ ਇੱਕ ਸਵਾਲ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜਿੱਥੇ ਇਹਨਾਂ ਦੇ ਮਨ ਵਿੱਚ ਇਸ ਗੱਲ ਦਾ ਦਰਦ ਆਇਆ, ਕਦੀ ਇਹ ਵੀ ਦਰਦ ਆਇਆ ਕਿ ਜਦੋਂ ਆਪਣਾ ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ 90% ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ, ਅਤੇ ਉਦੋਂ ਤੋਂ ਲੈ ਕੇ ਹੀ ਸਿੱਖ ਕੌਮ ਨੂੰ ਜਿਹੜਾ ਹੈ
ਕੇ ਸੈਂਟ ਗਵਰਨਮੈਂਟ ਭਾਵੇਂ ਕੋਈ ਵੀ ਹੋਵੇ ਮੈਜੋਰਿਟੀ ਚ ਕਾਂਗਰਸ ਦੀ ਹੋਵੇ ਬੀਜੇਪੀ ਦੀ ਆ ਹੁਣ ਤੇ ਸਿੱਖ ਇਮੇਜ ਨੂੰ ਡੈਮੇਜ ਕਰਨ ਦੀ ਕੋਸ਼ਿਸ਼ ਕਰਦੀ ਰਹਿੰਦੀ ਆ ਹਮੇਸ਼ਾ ਹੀ ਚਾਹੇ ਸਿੱਖ ਨੌਜਵਾਨਾਂ ਨੂੰ ਨਸ਼ਿਆਂ ਵਿੱਚ ਕਰ ਦਿੱਤਾ ਜਾਵੇ ਤੇ ਪਾਣੀਆਂ ਨੂੰ ਖੋਇਆ ਜਾਵੇ ਕਲਚਰ ਨੂੰ ਖਰਾਬ ਕੀਤਾ ਜਾਵੇ ਪੰਜਾਬੀ ਬੋਲੀ ਜਿਹੜੀ ਆ ਸਾਡੀ ਉਹਨੂੰ ਡੈਮੇਜ ਕੀਤਾ ਜਾਵੇ ਈਵਨ ਜੰਮੂ ਕਸ਼ਮੀਰ ਵਿੱਚ ਨਵਾਂ ਇਹਨਾਂ ਜੋ ਵੀ ਉੱਥੇ ਲਿਆਂਦਾ ਕੁਝ ਉੱਥੇ ਪੰਜਾਬੀ ਬੋਲੀ ਜਿਹੜੀ ਆ ਉਹ ਖਤਮ ਕਰਤੀ ਉਹ ਕੀ ਕਹਿੰਦੀ ਆ ਇਸ ਤਰ੍ਹਾਂ ਦਾ ਦਰਦ ਵੀ ਇਹਨਾਂ ਦੇ ਮਨ ਚ ਹੈਗਾ ਕਿ ਸਾਰੀ ਹੋਰ ਨੌਜਵਾਨਾਂ ਨੂੰ ਇਹਨਾਂ ਵਿਸ਼ਿਆਂ ਦੇ ਵਾਸਤੇ ਅਵੇਅਰ ਕਰਨ ਵਾਸਤੇ ਵੀ ਕੋਈ ਇਸੇ ਅਕਾਊਂਟ ਨੂੰ ਜਾਂ ਕਿਸੇ ਹੋਰ ਸੋਰਸ ਨੂੰ ਲੈ ਕੇ ਜ਼ਿਆਦਾ ਅਵੇਅਰ ਕਰ ਸਕਦੇ ਨੇ ਜੀ ਥੈਂਕ ਯੂ ਸੋ ਮੱਚ ਤੁਹਾਡੇ ਕੁਐਸਚਨ ਲਈ ਆਈ ਥਿੰਕ ਇਸ ਮੋਰਚੇ ਨੇ ਸਾਨੂੰ ਦਿਖਾਇਆ ਕਿ ਕਿਸ ਤਰ੍ਹਾਂ ਦੀ ਨਵੀਂ ਚੀਜ਼ਾਂ ਆਪਾਂ ਯੂਜ਼ ਕਰ ਸਕਦੇ ਹਾਂ ਏਕਤਾ ਦੇ ਨਾਲ ਸਾਡੀ ਕੌਮ ਨੂੰ ਖਾਸ ਕਰਕੇ ਪੰਜਾਬ ਨੂੰ ਅਪਲਿਫਟ ਕਰਨ ਲਈ ਸੋ ਡੈਫੀਨੇਟਲੀ ਮੈਂ ਗੈਸਟ ਤੋਂ ਵੀ ਇਸ ਸਵਾਲ ਦਾ ਜਵਾਬ ਪੁੱਛਣਾ ਚਾਹੂੰਗੀ ਕਾਲਰਸ ਤੋਂ ਸੁਣ ਲੈਂਦੇ ਸਤਿ ਸ਼੍ਰੀ ਅਕਾਲ ਤੁਸੀਂ ਆਉਂਦੇ ਰਹੋ ਜਿਹੜੇ ਹੈਗੇ ਨੇ ਜਿਸ ਤਰ੍ਹਾਂ ਡਾਕਟਰ ਆਪਣੇ ਵੀਰ ਸਿੰਘ ਨੇ ਡਾਕਟਰ ਸੁਖਪ੍ਰੀਤ ਸਿੰਘ ਦੁਕੇ ਜਿੱਦਾਂ ਡਾਕਟਰ ਬੈਂਸ ਨੇ ਸਾਰੇ ਮੈਂ ਚਾਹੁੰਦਾ ਕਿ ਇਹਨਾਂ ਦਾ ਜਿੰਨੇ ਵੀ ਸਾਡੇ ਪੜ੍ਹੇ ਲਿਖੇ ਇੰਟਲੈਕਟਸ ਹੈਗੇ ਨੇ ਉਹਨਾਂ ਦਾ ਵੀ ਗਰੁੱਪ ਬਣੇ ਤਾਂ ਕਿ ਉਹ ਵੀ ਇੱਕ ਥਾਟ ਪ੍ਰੋਸੈਸ ਉਹਨਾਂ ਦੇ ਚੱਲੇ ਨਾਲ ਨਾਲ ਕਿਸਾਨਾਂ ਦੇ ਨਾਲ ਨਾਲ ਉਹਨੂੰ ਦੱਸਣ ਦੀ ਵੀ ਲੋੜ ਹੈ ਕਿ ਅਸੀਂ ਕਿਸ ਤਰ੍ਹਾਂ ਦੂਜੇ ਪੱਖੋਂ ਵੀ ਦੇਖਦੇ ਪਏ ਹਾਂ ਬਾਹਰ ਬਹਿ ਕੇ ਵੀ ਉਹਨਾਂ ਨੂੰ ਵੀ ਟਾਈਮ ਦਿੱਤਾ ਜਾਵੇ ਜੀ ਜੀ ਤਾਂ ਕਿ ਉਹ ਵੀ ਆਪਣੇ ਵਿਚਾਰ ਰੱਖ ਸਕਣ ਸਟੇਜ ਤੇ ਜਾ ਕੇ ਮੈਂ ਦੇਖਿਆ ਕਈ ਵਾਰੀ ਕਿ ਦੇਰ ਇਜ਼ ਸਮ ਵੀ ਫਰਸਟ੍ਰੇਸ਼ਨ ਬਾਈ ਮੈਨੀ ਇਨਫਲੈਕਟਸ ਦੈਟ ਦੇ ਨੈਵਰ ਗੈਟ ਅ ਚਾਂਸ ਟੂ ਸਪੀਕ ਔਨ ਅ ਸਟੇਜ ਐਂਡ ਦੈਟ ਇਜ਼ ਸਮਥਿੰਗ ਇਟਸ ਮਿਸਿੰਗ ਆਈ ਥਿੰਕ ਦੈਟ some work needs to be done on that part also ji ji thank you so much great question dr bans to see is question nu please sanu dasso toda ki jawab ho sakda is question layi tusi thoda sawal repeat kar sakde ho main sun nahi sakya ji thoda awaz da issue karke ji ਜੀ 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 ਕਾਲਰ ਪੁੱਛ ਰਹੇ ਸੀ ਵਾਲੀਆ ਜੀ ਇੰਡੀਅਨਪੋਲਿਸ ਤੋਂ ਸਾਡੇ ਨਾਲ ਜੁੜੇ ਕਿ ਕੋਈ ਗਰੁੱਪ ਇੰਟਲੈਕਚੁਅਲਸ ਪੜ੍ਹੇ ਲਿਖਿਆਂ ਦਾ ਬਣਿਆ ਹੈ ਜਿਸ ਤਰ੍ਹਾਂ ਤੁਸੀਂ ਇਹ ਕੈਂਪੇਨ ਸ਼ੁਰੂ ਕੀਤੀ ਹੈ ਇੱਕ ਸੋਫਿਸਟੀਕੇਟਡ ਤਰੀਕੇ ਨਾਲ ਟੈਕਨੋਲੋਜੀ ਸੋਸ਼ਲ ਮੀਡੀਆ ਨੂੰ ਯੂਜ਼ ਕਰਨ ਲਈ ਕੋਈ ਹੋਰ ਇਸ ਤਰ੍ਹਾਂ ਦਾ ਗਰੁੱਪ ਬਣਿਆ ਜਾਂ ਬਣ ਸਕਦਾ ਹੈ ਜਿੱਥੇ ਇੰਟਲੈਕਚੁਅਲਸ ਨੂੰ ਮੌਕਾ ਮਿਲਿਆ ਜਾਏ ਤਾਂ ਕਿ ਉਹ ਆਪਣੀ ਗੱਲ ਰੱਖਣ ਭਾਵੇਂ ਉਹ ਸਟੇਜ 'ਤੇ ਹੋਏ ਜਾਂ ਕਿਸੇ ਵੱਡੇ ਲੈਵਲ 'ਤੇ ਸੋਸ਼ਲ ਮੀਡੀਆ 'ਤੇ ਰੱਖਣ ਡਾਕਟਰ ਬੈਂਸ ਇਹਤੇ ਅਸ਼ਵਿੰਦਰ ਜੀ ਮੈਂ ਦੱਸਦਾ ਜੀ ਇਹ ਬਿਲਕੁਲ ਜੀ ਇਹਨਾਂ ਦਾ ਸਵਾਲ ਬੜਾ ਸਹੀ ਹੈ ਔਰ ਸਾਡੇ ਕੋਲ ਸਾਡੇ ਨਾਲ ਇੰਟਲੈਕਚੁਅਲਸ ਜੁੜੇ ਹੋਏ ਨੇ ਔਰ ਹੋਰ ਵੀ ਜੁੜ ਰਹੇ ਨੇ ਆਲਮੋਸਟ ਔਨ ਡੇਲੀ ਬੇਸਿਸ ਔਰ ਕਈ ਵਾਰ ਕੀ ਹੁੰਦਾ ਕਿ ਇੰਟਲੈਕਚੁਅਲਸ ਨਾ ਮਤਲਬ ਕਿਉਂਕਿ ਤੁਸੀਂ ਇੱਕ ਬਹੁਤ ਵੱਡੀ ਇੱਕ ਇੱਕ ਰਜੀਮ ਦੇ ਨਾਲ ਮੱਥਾ ਲਾ ਰਹੇ ਹੋ ਹੈ ਨਾ ਤੁਸੀਂ ਇੱਕ ਨੈਰੇਟਿਵ ਇੱਕ ਇੱਕ ਪ੍ਰੋਟੈਸਟ ਪ੍ਰੋ ਪ੍ਰੋਟੈਸਟ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਸੋ ਕਈ ਵਾਰ ਕੀ ਹੁੰਦਾ ਕਿ ਇੱਦਾਂ ਦੇ ਇੰਟਲੈਕਚੁਅਲਸ ਉਹ ਬਿਲਕੁਲ ਪਬਲਿਕਲੀ ਨਹੀਂ ਸਾਹਮਣੇ ਆਉਣਾ ਚਾਹੁੰਦੇ ਹੁੰਦੇ ਹੈ ਨਾ ਔਰ ਉਹ ਸਾਡੇ ਨਾਲ ਬਿਲਕੁਲ ਇਨ ਟੱਚ ਨੇ ਔਰ ਯਕੀਨ ਮੰਨੋ ਕਿ ਅਗਰ ਅਸੀਂ ਕਹੀਏ ਕਿ ਸਾਡੀ ਜਿਹੜੀ 80% ਔਰ 70-80% ਜਿੰਨਾ ਵੀ ਅਗਰ ਅਸੀਂ ਕੁਛ ਇੱਦਾਂ ਦੀ ਕੰਮ ਦੀ ਗੱਲ ਸਿੱਖ ਰਹੇ ਹਾਂ ਅਸੀਂ ਉਹਨਾਂ ਤੋਂ ਗਾਈਡੈਂਸ ਲੈ ਰਹੇ ਹਾਂ ਇਹ ਔਰ ਜਿਹੜੀ ਉਹਨਾਂ ਨੇ ਗੱਲ ਕਹੀ ਆ ਪਲੈਟਫਾਰਮ ਦੀ ਸੋ ਸਾਡੀ ਇੱਕ ਕੋਸ਼ਿਸ਼ ਸਾਡੀ ਚੱਲ ਰਹੀ ਆ ਔਨ ਐਕਸਪੈਰੀਮੈਂਟ ਬੇਸਿਸ ਅਸੀਂ ਇੰਡੀਆ ਦੇ ਸ਼ਾਮ ਨੂੰ 7 ਔਰ 7:30 ਦੇ ਵਿਚਕਾਰ ਇੱਕ ਅਸੀਂ ਪ੍ਰੋਗਰਾਮ ਕਰਦੇ ਹੁੰਦੇ ਹਾਂ ਡੇ ਅਪਡੇਟਸ ਬਾਏ ਡਾਇਰੈਕਟ ਟੂ ਟਵਿੱਟਰ ਉਹਦੇ ਵਿੱਚ ਫਿਲਹਾਲ ਅਸੀਂ ਗਰਾਊਂਡ ਦੀਆਂ ਅਪਡੇਟਸ ਦੇ ਰਹੇ ਹਾਂ ਬਟ ਅਸੀਂ ਅੱਗੇ ਜਾ ਕੇ ਸਾਡਾ ਬਿਲਕੁਲ ਇਹਨਾਂ ਦੇ ਜਿਹੜਾ ਸਵਾਲ ਉਹਨਾਂ ਨੇ ਪੁੱਛਿਆ ਸਾਡਾ ਇਹੀ ਨਿਸ਼ਾਨਾ ਹੈ ਕਿ ਆਪਾਂ ਇੱਕ ਇਹੋ ਜਿਹੇ ਪਲੈਟਫਾਰਮ ਇਹਨੂੰ ਫੋਰਮ ਕਰੀਏ ਜਿਹਦੇ ਵਿੱਚ ਇੰਟਲੈਕਚੁਅਲਸ ਨੂੰ ਲੈ ਕੇ ਆਈਏ ਜਿਹਦੇ ਵਿੱਚ ਉਹਨਾਂ ਦੇ ਖਿਆਲਾਂ ਦੇ ਉੱਪਰ ਉਹਨਾਂ ਦੇ ਜੋ ਵੀ ਰਹੇ ਆ ਉਹਦੇ ਉੱਪਰ ਕੋਈ ਸੈਂਸਰਸ਼ਿਪ ਨਾ ਹੋਵੇ ਸੋ ਵਿਦ ਰਿਸਪੈਕਟ ਟੂ ਦਿਸ ਪ੍ਰੋਟੈਸਟ ਉਹ ਆਪਣੀ ਖੁੱਲ੍ਹ ਕੇ ਗੱਲ ਰੱਖ ਸਕਣ ਜਿਹੜੀ ਉਹਨਾਂ ਨੇ ਆਪਾਂ ਨੂੰ ਕਿਸਾਨ ਯੂਨੀਅਨ ਉਹਨਾਂ ਦੀ ਸਟੇਜ ਦੀ ਗੱਲ ਕੀਤੀ ਹੈ ਸਿੰਘੂ ਬਾਰਡਰ ਹੋਵੇ ਚਾਹੇ ਟਿੱਕਰੀ ਬਾਰਡਰ ਹੋਵੇ ਉੱਥੇ ਉਹਨਾਂ ਦਾ ਆਪਣਾ ਇੱਕ ਕੰਪਲਾਇੰਸ ਆ ਹੈ ਨਾ ਉਹਨਾਂ ਦੀ ਇੱਕ ਆਪਣੀ ਸੈੱਟ ਸਟੈਂਡਰਡਸ ਨੇ ਕਿ ਉੱਥੇ ਉਹ ਕਿਹਨੇ ਬੋਲਣਾ ਕਿਹਨੇ ਨਹੀਂ ਬੋਲਣਾ ਸੋ ਉਹਦੇ ਬਾਰੇ ਤਾਂ ਨਹੀਂ ਅਸੀਂ ਕਮੈਂਟ ਕਰ ਸਕਦੇ ਬਟ ਡੈਫੀਨੇਟਲੀ ਸਾਡੇ ਪਲੈਟਫਾਰਮ ਤੋਂ ਤੁਹਾਨੂੰ ਇੱਦਾਂ ਦੇ ਇੰਟਲੈਕਚੁਅਲਸ ਇਨ ਨੀਅਰ ਫਿਊਚਰ ਤੁਹਾਨੂੰ ਬਿਲਕੁਲ ਜ਼ਰੂਰ ਮਿਲਣਗੇ ਤੁਹਾਨੂੰ ਤੁਹਾਨੂੰ ਬਕਾਇਦਾ ਤੁਸੀਂ ਉਹਨਾਂ ਦੇ ਨਾਲ ਕਨਵਰਸੇਸ਼ਨ ਵੀ ਕਰ ਸਕੋਗੇ ਅਤੇ ਜੋ ਵੀ ਉਹ ਵਿਚਾਰ ਸਾਨੂੰ ਹੁਣ ਦੇ ਰਹੇ ਨੇਗੇ ਉਹ ਅਸੀਂ ਬਕਾਇਦਾ ਆਪਣੇ ਹੈਂਡਲ ਤੋਂ ਉਹਨੂੰ ਬ੍ਰੌਡਕਾਸਟ ਵੀ ਕਰਦੇ ਹਾਂ
जी जी मैं डॉक्टर बैंस थोड़े तो यह पूछना चाहवांगी कि जो सानू लोकी इस वेले वेख रहे है अगर वो इस पक्ष तो मूवमेंट नू सपोर्ट करना चाहते हैं भावे वो साडे बुजुर्ग होन साडे बच्चे होन नौजवान होन ट्विटर यूजर्स हैगे नहीं हैगे सोशल मीडिया नू वरतते है किस तरह वो इस चीज़ दे विच हिस्सा लैके अपना थोड़ी जी कंट्रीब्यूशन पा सकते हैं इस मूवमेंट दे विच देखो पंजाब दे विच ते इह माहौल आ वी पंजाब दे विच ना किसे दा वी घर नहीं जी लगदा पिया इस वेले ਤੇ ਜੇ ਕਿਸੇ ਨੂੰ ਤੁਸੀਂ ਮਿਲਣਾ ਵੀ ਹੈ ਨਾ ਤੇ ਉਹ ਮੈਨੂੰ ਲੱਗਦਾ ਕਿ ਚਾਹੇ ਕੋਈ ਜਲੰਧਰ ਤੋਂ ਹੈ ਕੋਈ ਅੰਮ੍ਰਿਤਸਰ ਤੋਂ ਆ ਮੇਰੇ ਕੋਈ ਪੇਸ਼ੈਂਟ ਦੀਆਂ ਅਪੁਆਇੰਟਮੈਂਟ ਸੀਗੀਆਂ ਤੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਤੁਸੀਂ ਕਿੱਥੇ ਹੋ ਮੈਂ ਕਿਹਾ ਦਿੱਲੀ ਹੋ ਕਹਿੰਦੇ ਅਸੀਂ ਵੀ ਦਿੱਲੀ ਹਾਂ ਸੋ ਇਹ ਹਾਲਾਤ ਹੈ ਵੀ ਅਸੀਂ ਡੇਲੀ ਬੇਸਿਸ 'ਤੇ ਦੋ ਦਿਨ ਛੱਡ ਕੇ ਸਾਰਾ ਪੰਜਾਬ ਜਿਹੜਾ ਆ ਪੰਜਾਬ ਛੱਡ ਕੇ ਜਿਹੜੇ ਹੋਰ ਪੰਜਾਬੀ ਹੈ ਜਾਂ ਹੋਰ ਸਟੇਟਾਂ ਦੇ ਲੋਕ ਆ ਉਹ ਦਿੱਲੀ ਵੱਲ ਨੂੰ ਜਿਹੜਾ ਆ ਉਹ ਜਾਂਦੇ ਪਏ ਆ ਔਰ ਜਿਹੜੇ ਪੰਜਾਬ ਤੋਂ ਦੂਰ ਲੋਕ ਬੈਠੇ ਆ ਮੈਨੂੰ ਲੱਗਦਾ ਕਿ ਉਹਨਾਂ ਨੂੰ ਜਿਹੜੀ ਫਿਕਰ ਆ ਕਿਉਂਕਿ ਦੂਰ ਬੈਠੇ ਕਰਕੇ ਉਹਨਾਂ ਨੂੰ ਫਿਕਰ ਸਾਡੇ ਨਾਲੋਂ ਵੀ ਜ਼ਿਆਦਾ ਆ ਔਰ ਉਹ ਲਗਾਤਾਰ ਸੋਸ਼ਲ ਮੀਡੀਆ ਤੇ ਰਹਿੰਦੇ ਆ ਵੀ ਪਲ ਪਲ ਦੀ ਉਹ ਖਬਰ ਜਿਹੜੀ ਆ ਜਾਣਕਾਰੀ ਉਹ ਸਾਂਝੀ ਕਰਦੇ ਰਹਿੰਦੇ ਆ ਸਾਨੂੰ ਉਹਨਾਂ ਦੀ ਬਹੁਤ ਜ਼ਿਆਦਾ ਸਪੋਰਟ ਆ ਗਰਾਊਂਡ ਤੇ ਬਹੁਤ ਜ਼ਿਆਦਾ ਸਪੋਰਟ ਆ ਸਾਡੇ ਡਾਕਟਰਸ ਦੀ ਟੀਮ ਜਿਵੇਂ ਤੁਸੀਂ ਦੇਖਿਆ ਹੋਣਾ ਟਿੱਕਰੀ ਵੀ ਆਈ ਹੋਈ ਹੈ ਸਿੰਘੂ ਬਾਰਡਰ ਵੀ ਉਹਨਾਂ ਨੇ ਕੰਮ ਕੀਤਾ ਆ ਕਰਾਂਗੇ ਅਸੀਂ ਪੂਰੇ ਦਾ ਪੂਰਾ ਪੰਜਾਬ ਜਿਹੜਾ ਆ ਨਾ ਇੱਕ ਇੱਕ ਸਭਿਅਤਾ ਜਿਵੇਂ ਕਿ ਉਹ ਸਰਕਾਰਾਂ ਦੀ ਆਦਤ ਹੁੰਦੀ ਆ ਵੀ ਸਭਿਅਤਾ ਖਤਮ ਕਰ ਦਈਏ ਤੇ ਇੱਕ ਯੂਨੀਫਾਰਮ ਸਿਵਲ ਕੋਡ ਲਿਆ ਦਈਏ ਪਰ ਅਸੀਂ ਆਪਣਾ ਸਾਰਾ ਪੰਜਾਬ ਉੱਥੇ ਲੈ ਗਏ ਆ ਉਹ ਇੱਕ ਮਿਊਜ਼ੀਅਮ ਆ ਉਹ ਇੱਕ ਐਗਜ਼ੀਬਿਸ਼ਨ ਆ ਉਹ ਇੱਕ ਪੋਲੀਟੀਕਲ ਸਟੇਟਮੈਂਟ ਆ ਉਹ ਇੱਕ ਸਿਵਲਾਈਜੇਸ਼ਨ ਆ ਔਰ ਉਹ ਇੱਕ ਫਿਊਚਰ ਦੀ ਆਜ਼ਾਦੀ ਦੀ ਜਿਵੇਂ 47 'ਚ ਅਸੀਂ ਭਾਰਤ ਆਜ਼ਾਦ ਕਰਕੇ ਸਾਰੇ ਭਾਰਤ ਨੂੰ ਆਜ਼ਾਦ ਕਰਾਇਆ ਸੀ ਨਾ ਲੜੇ ਤਾਂ ਉਦੋਂ ਪੰਜਾਬੀ ਮੂਹਰੇ ਹੋ ਗਏ ਸੀ ਇਹ ਸੇਮ ਤਰ੍ਹਾਂ ਦੀ ਸਿਚੁਏਸ਼ਨ ਇਸ ਵੇਲੇ ਉੱਭਰ ਕੇ ਆਈ ਆ ਵੀ ਇਸ ਵੇਲੇ ਸਾਨੂੰ ਗਦਰ ਪਾਰਟੀ ਵੀ ਦਿਖਦੀ ਪਈ ਆ ਇਸ ਵੇਲੇ ਸਾਨੂੰ ਬੱਬਰ ਅਕਾਲੀ ਵੀ ਦਿਖਦੇ ਪਏ ਆ ਇਸ ਵੇਲੇ ਕਮਿਊਨਿਸਟ ਮੂਵਮੈਂਟ ਵੀ ਦਿਖਦੀ ਪਈ ਆ ਗੱਲ ਭਾਰਤ ਨੂੰ ਬਚਾਉਣ ਦੀ ਹੋਈ ਆ ਤੇ ਦੁਬਾਰਾ 47 ਸਾਡੇ ਮੂਹਰੇ ਵਾਪਰਦੀ ਪਈ ਆ ਦੁਬਾਰਾ ਜਿਵੇਂ ਕਿ ਮੋਰਚੇ ਸਾਡੇ ਲੱਗਦੇ ਹੁੰਦੇ ਸੀ ਇਹ ਮੋਰਚੇ ਨਵੇਂ ਨਹੀਂ ਆ ਪਰ ਸਾਡੇ 100 ਸਾਲ ਦੇ ਇਤਿਹਾਸ ਦੇ ਵਿੱਚ ਸਾਡੇ ਮੂਹਰੇ ਇਹ ਮੋਰਚਾ ਦੁਬਾਰਾ ਆ ਗਿਆ ਜੋ ਸਾਡਾ ਇੱਕ ਕਲਚਰ ਆ ਸਾਡਾ ਇਤਿਹਾਸ ਆ ਜਿਵੇਂ ਪਹਿਲਾਂ ਵਾਲੀਆ ਜੀ ਨੇ ਕਾਲ ਤੇ ਗੱਲ ਕੀਤੀ ਸੀ ਪੰਜਾਬੀ ਬੋਲੀ ਦੀ ਬਹੁਤ ਸਾਡਾ ਇੱਕ ਯਕੀਨ ਉੱਭਰਦਾ ਇਹਦੇ ਵਿੱਚੋਂ ਕਿ ਇਸ ਲਹਿਰ ਨੇ ਸਾਡਾ ਜਿਹੜੀ ਪੀੜ੍ਹੀ ਆ ਉਹਨੂੰ ਪੰਜਾਬ ਪੰਜਾਬੀ ਪੰਜਾਬੀਅਤ ਨਾਲ ਵੈਲਿਊ ਸਿਸਟਮ ਦੇ ਨਾਲ ਦੁਬਾਰਾ ਜੋੜ ਜਾਣਾ ਆ ਸਾਡੇ ਸਕੂਲਾਂ ਦੇ ਵਿੱਚ ਜਿਹੜਾ ਪੰਜਾਬੀ ਆ ਨਾ ਉਹ ਪੰਜਾਬੀ ਬੋਲਣ ਤੇ ਫਾਈਨ ਲਾਉਣ ਦਾ ਰਿਵਾਜ ਜਿਹਾ ਚੱਲ ਗਿਆ ਸੀ ਪਿੱਛੇ ਜੇ ਉਹਦੇ ਤੇ ਸਾਡੇ ਜਿਹੜੇ ਅਸੀਂ ਇੱਕ ਭਵਜੀਤ ਅਸੀਂ ਸਾਰੇ ਉਸ ਭਾਸ਼ਾ ਦੇ ਕੰਮ ਤੇ ਵੀ ਰੈਗੂਲਰ ਕੰਮ ਕਰਦੇ ਪਏ ਹਾਂ ਵੈਬਸਾਈਟ ਨੂੰ ਪੰਜਾਬੀ 'ਚ ਕਰਾਉਣਾ ਪੰਜਾਬੀ ਦੀ ਇੰਪਲੀਮੈਂਟੇਸ਼ਨ ਕਰਾਉਣੀ ਟੈਲੀਫੋਨ ਵੋਇਸ ਇੰਟਰਨੈਟ ਪ੍ਰੋਟੋਕਾਲ ਤੇ ਜਿੰਨੀਆਂ ਕਾਲਜ ਆਉਂਦੀਆਂ ਨੇ ਉਹ ਸਾਰਾ ਵੀ ਕੰਮ ਨਾ ਮਤਲਬ ਸਾਡਾ ਇਸ ਵੇਲੇ ਬਹੁਤ ਉਤਸ਼ਾਹ ਆ ਪਹਿਲਾਂ ਤੋਂ ਹੀ ਯੂਥ ਦੇ ਵਿੱਚ ਕੰਮ ਕਰਨ ਨੂੰ ਲੈ ਕੇ ਤੇ ਉਹ ਸਾਨੂੰ ਇੱਕ ਕੈਟਾਲਿਸਟ ਮਿਲ ਗਿਆ ਸਾਨੂੰ ਇੱਕ ਬੂਸਟਰ ਡੋਜ਼ ਮਿਲ ਗਿਆ ਕਿ ਹੁਣ ਇੱਕ ਆਟੋਮੈਟਿਕ ਗੇਅਰ ਵਾਲਾ ਕੰਮ ਹੋ ਗਿਆ ਬਹੁਤ ਕੁਛ ਹੁਣ ਕਰਨ ਦੀ ਲੋੜ ਨਹੀਂ ਪੈਣੀ ਇਸ ਮੁਹਿੰਮ ਨੇ ਸਾਨੂੰ ਪੰਜਾਬ ਦੇ ਨਾਲ ਪੰਜਾਬੀਅਤ ਦੇ ਨਾਲ ਇੱਕ ਪੀੜ੍ਹੀ ਨੂੰ ਜੋੜ ਜਾਣਾ 80 ਸਾਲ ਦੇ ਬਜ਼ੁਰਗਾਂ ਨੇ ਜਿਹੜੇ 8-8 ਸਾਲ ਦੇ ਬੱਚੇ ਨਾਲ ਜਾਂਦੇ ਆ ਨਾ ਜੀ ਉਹ ਬਹੁਤ ਇੱਕ ਨੀਂਹ ਪੱਥਰ ਤਕੜਾ ਜਿਹੜਾ ਇਸ ਵੇਲੇ ਰੱਖ ਦੇਣਾ मैं चाहवांगी मैं सिर्फ एक छोटी जी अनाउंसमेंट करना चाहती हूँ कुछ कॉल्स भी है उन्होंने भी चुकदी हाँ पवजीत डॉक्टर बैन सानू मैसेज ते मैसेज आ रहे हैं साडे फोन ते व्हाट्सएप नंबर ते कि की एग्जैक्ट वर्डिंग हैगी की हैशटैग तुसी लफ्ज़ पाना है ट्विटर दे विच जो तुहाडा हैंडल बनाया है उन्हों यूज़ करन लई ਟਰੈਕਟਰ ਟੂ ਟਵਿੱਟਰ ਦਾ ਜਿਹੜਾ ਸਾਡਾ ਅਫੀਸ਼ੀਅਲ ਹੈਂਡਲ ਆ ਜੀ ਉਹਦੇ ਵਿੱਚ ਟਰੈਕਟਰ ਦੇ ਸਪੈਲਿੰਗ ਉਦਾਂ ਹੀ ਆ ਜਿਵੇਂ ਹੁੰਦੇ ਆ TRACTOR ਫਿਰ ਨਿਊਮਰਲ ਆ 2 ਜਿਹੜਾ ਨਿਊਮਰਲ ਆਪਾਂ 2 ਯੂਜ਼ ਕਰਨਾ ਆ ਤੇ ਉਸ ਤੋਂ ਬਾਅਦ ਟਵਿੱਟਰ ਆ TWITR ਜਿਹੜਾ ਟੀ ਆ ਉਹ ਸਿੰਗਲ ਟਾਈਮ ਯੂਜ਼ ਕਰਨਾ ਆ ਤੇ ਇਹ ਟਰੈਕਟਰ ਟੂ ਟਵਿੱਟਰ ਸਾਡਾ ਹੈਂਡਲ ਆ ਤੁਸੀਂ ਇਹਨੂੰ ਫੋਲੋ ਕਰੋ ਔਰ ਉਹਦੇ ਨਾਲ ਤੁਹਾਡੇ ਕੋਲ ਲਗਾਤਾਰ ਅਪਡੇਟਸ ਆਉਣਗੀਆਂ ਤੇ ਜਿਹੜਾ ਹੈਸ਼ਟੈਗ ਆ ਜਦੋਂ ਤੁਸੀਂ ਆਪਣਾ ਓਪੀਨੀਅਨ ਐਕਸਪ੍ਰੈਸ ਕਰਨਾ ਆ ਉਹ ਅਸੀਂ ਰੋਜ਼ ਦੀ ਰੋਜ਼ ਸ਼ੇਅਰ ਕਰਦੇ ਆ ਜਿਸ ਤਰ੍ਹਾਂ ਦਾ ਮਾਹੌਲ ਹੁੰਦਾ ਆ ਜਿਸ ਤਰ੍ਹਾਂ ਦਾ ਅਟੈਕ ਗੋਦੀ ਮੀਡੀਆ ਵੱਲੋਂ ਆਉਂਦਾ ਆ ਜਿਵੇਂ ਉਹ ਸਾਨੂੰ ਡਿਸਕ੍ਰੈਡਿਟ ਕਰਨ ਦੀ ਕੋਸ਼ਿਸ਼ ਕਰਦੇ ਆ ਅਸੀਂ ਫੈਕਟ ਦੇ ਨਾਲ ਉਹਦਾ ਜਵਾਬ ਦਿੰਦੇ ਆ ਤਾਂ ਉਹ ਅਸੀਂ ਕੋਸ਼ਿਸ਼ ਕਰਦੇ ਆ ਵੀ ਅਸੀਂ ਇੰਡੀਅਨ ਟਾਈਮ ਦੇ ਹਿਸਾਬ ਦੇ ਨਾਲ ਸਵੇਰੇ 8 ਵਜੇ ਉਹਨੂੰ ਆਪਣੇ ਹੈਂਡਲ ਤੋਂ ਸ਼ੇਅਰ ਕਰ ਦਿੰਦੇ ਆ ਤਾਂ ਕਿ ਅਸੀਂ ਉਹ ਜਵਾਬ ਦੇ ਸਕੀਏ ਜਿਵੇਂ ਇੱਕ ਦਿਨ ਪਹਿਲਾਂ ਖਾਲਸਾ 8 ਵਰਗੀ ਬਾਡੀ ਨੂੰ ਮਾੜੇ ਲਫ਼ਜ਼ ਵਰਤੇ ਸੀ ਜੀ ਜੀ ਡਾਕਟਰ ਬੈਂਸ ਕਾਲਰਸ ਆਪਣੀ ਗੱਲ ਰੱਖਣਾ ਚਾਹੁੰਦੇ ਆ ਥੋੜਾ ਜਿਹਾ ਉਹਨਾਂ ਤੋਂ ਸੁਣ ਲੈਂਦੇ ਸਤਿ ਸ੍ਰੀ ਅਕਾਲ ਤੁਸੀਂ ਔਨ ਏਅਰ ਹੋ ਹੈਲੋ ਸਤਿ ਸ੍ਰੀ ਅਕਾਲ ਜੀ ਤੁਸੀਂ ਔਨ ਏਅਰ ਹੋ ਦੱਸੋ ਸਤਿ ਸ੍ਰੀ ਅਕਾਲ ਜੀ ਮੇਰਾ ਨਾਮ ਲਖਵਿੰਦਰ ਪਾਲ ਜੀ
जी मैं सैक्रामेंटो कैलिफोर्निया तो बोल रहा। जी मैं दसना चाहता सी कि इन्हों का डॉक्टर अमनदीप बैंस होना दा ते डॉक्टर भवजीत सिंह होना दा जरा कंटैक्ट फोन जा ओहो एक ते मिलने चाहिए। जी दूसरा जरा इन्होंने ग्रुप दसा, मैं एग बायोटेक साइंटिस्ट हाँ, फॉर लास्ट 40 ईयर्स मैं एग्रीकल्चर रिलेटड हाँ, ते ओ कई बहुत वधिया ग्लोबली ट्रैवल भी मैं किया, तो मैं देखा भी ये जो कानून ने दे आर एंटी फार्मर्स एंड वी नीड टू डू समथिंग विच इज नॉट बीइंग डन राइट नाउ। मैं वो पंजाब गवर्नमेंट नू भी ते बाकी भी कई फोरम ते सलाह दिती है, बट मेरे ख्याल फार्मर्स नाल खुद ही गलबात करके we can take Punjabi farmers to the next level. जी and we will and we will जी agriculture भी करना जी। थैंक यू सो मच तुहाडी कॉल लई। सत श्री अकाल, तुसी आउने रहो। हेलो हेलो, हां जी सत श्री अकाल, तुसी आउने रहो। अपना टीवी थोड़ा जा म्यूट कर लो पिछे प्लीज। अशमता जी, हां जी अशमता जी, बहुत बहुत धन्यवाद, बधाई दन्ने हैं कि तुसी दिल्ली जाके इस प्रोग्राम नो चार चन्न लगाए हैं। अज जिहड़ा तुसी डॉक्टर वैंस साहब और भवजीत सिंह नूं बुला के उन्होंने जो अपना एक नवे तरीके दे नाल इस अंदोलन नूं वधिया बनाया है, उस दे असीं बड़े धन्नवादी हैं। जिवें डॉक्टर वैंस ने कहा कि कोई भी भारती, कोई भी पंजाबी जिहड़ा भी किसान नाल संबंध रखदा है, ਉਹ ਨਾ ਅਮਰੀਕਾ ਦੇ ਵਿੱਚ ਤੇ ਨਾ ਇੰਡੀ ਪੰਜਾਬ ਦੇ ਵਿੱਚ ਵਿਹਲਾ ਨਹੀਂ ਹੈ। ਸਾਰਿਆਂ ਦੀ ਨਿਗਾਹ ਇਹਦੇ ਵਿੱਚ ਲੱਗੀ ਹੋਈ ਹੈ। ਮੈਂ ਵੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਅਮਰੀਕਾ ਤੋਂ ਬੋਲਦਾ ਗੁਰਦੇਵ ਸਿੰਘ ਭੰਗੂ, ਤੇ ਕੱਲ 9 ਤਰੀਕ ਨੂੰ ਮੇਰੀ ਦੋਹਤੀ ਵੀ ਇਸ ਦੇ ਵਿੱਚ ਪਾਰਟ ਪਲੇ ਕਰਨਾ ਚਾਹੁੰਦੀ ਹੈ। ਐਡੀਸਨ ਦੇ ਵਿੱਚ ਅਸੀਂ ਇੱਕ ਇਕੱਠ ਕਰਕੇ ਜੀ ਕਾਰ ਰੈਲੀ ਕੱਢਣ ਜਾ ਰਹੇ ਹਾਂ ਇਸ ਪ੍ਰੋਟੈਸਟ ਦੇ ਵਿੱਚ। ਸੋ ਮੈਂ ਬੜਾ ਹੈਰਾਨ ਹੈ ਵੀ ਉਹ ਮੇਰੀ ਦੋਹਤੀ 18 ਸਾਲ ਦੀ ਹੈਗੀ ਹੈ, ਉਹਨੂੰ ਬੜਾ ਹੀ ਉਤਸ਼ਾਹ ਆਇਆ ਇਸ ਦੇ ਵਿੱਚੋਂ। ਥੈਂਕ ਯੂ ਵੈਰੀ ਮਚ, ਥੈਂਕ ਯੂ ਸੋ ਮਚ ਤੁਹਾਡੀ ਕਾਲ ਲਈ। ਆਈ ਐਮ ਸੋ ਗਲੈਡ ਕਿ ਤੁਸੀਂ ਇਹ ਜਾਣਕਾਰੀ ਸਾਡੇ ਵਿਊਅਰਸ ਦੇ ਨਾਲ ਸ਼ੇਅਰ ਕੀਤੀ। ਕਾਲਰਸ ਅਨਫੋਰਚੁਨੇਟਲੀ ਸਾਡੇ ਕੋਲ ਸਮਾਂ ਜ਼ਿਆਦਾ ਨਹੀਂ ਰਹਿ ਗਿਆ, ਬਟ ਮੈਂ ਇੱਥੇ ਸਾਡੇ ਜੋ ਗੈਸਟ ਸਾਡੇ ਨਾਲ ਜੁੜੇ ਹਨ ਜੋ ਦਿੱਲੀ ਪਹੁੰਚਣ ਵਾਲੇ ਹੈ ਕੁਛ ਘੰਟਿਆਂ ਦੇ ਵਿੱਚ, ਰਾਹ ਦੇ ਵਿੱਚ ਰੁਕ ਕੇ ਇਸ ਪ੍ਰੋਗਰਾਮ ਦੇ ਵਿੱਚ ਸਾਨੂੰ ਜੁਆਇਨ ਕਰੇ, ਸਭ ਤੋਂ ਪਹਿਲੇ ਉਹਨਾਂ ਦਾ ਧੰਨਵਾਦ ਕਰਨਾ ਚਾਹਾਂਗੀ। ਅਤੇ ਇਸ ਕੈਂਪੇਨ ਸੋਸ਼ਲ ਮੀਡੀਆ 'ਤੇ ਜੋ ਤੁਸੀਂ ਸ਼ੁਰੂ ਕੀਤੀ ਹੈ ਡਾਕਟਰ ਅਮਨਦੀਪ ਸਿੰਘ ਬੈਂਸ ਅਤੇ ਡਾਕਟਰ ਐਕਸਕਿਊਜ਼ ਮੀ ਭਵਜੀਤ ਸਿੰਘ ਲੁਧਿਆਣਾ ਤੋਂ, ਗੁੱਡ ਜੋਬ। ਐਂਡ ਇੱਕ ਵਾਰੀ ਫਿਰ ਵਿਊਅਰਸ ਲਈ ਇਹਦੇ ਸਪੈਲਿੰਗ ਹੈਸ਼ਟੈਗ ਟਰੈਕਟਰ TRACTOR the number 2 and Twitter TWITR, agar tusi is cheez de vich join karna chahnde ho tusi zarur Twitter te jaake eh hashtag use karo. Is hashtag nu tusi Facebook te bhi vart sakde ho, edi koi limitation nahi hai, but official handle Twitter te baneya hoya. Once again tonu dona nu thank you. Jo tusi itthe Delhi pahunchoge fir milde ha, but hune sat sri akal, travel safe. Thank you, sat sri akal ji. ਐਂਡ ਮੈਂ ਵਿਊਅਰਸ ਨੂੰ ਸਿਰਫ ਇੱਕ ਚੀਜ਼ ਦੱਸ ਕੇ ਛੱਡਣਾ ਚਾਹੁੰਦੀ ਹਾਂ। ਆਪਾਂ ਬਹੁਤ ਅਪਰੀਸ਼ੀਏਟ ਕਰਦੇ ਹਾਂ ਕਿ ਤੁਸੀਂ ਸਾਡੇ ਨਾਲ ਜੁੜੇ, ਤੁਸੀਂ ਆਪਣਾ ਟਾਈਮ ਸਾਨੂੰ ਦਿੰਦੇ ਹੋ। ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕੋਈ ਵੀ ਚੀਜ਼ ਹੋਏ, ਕੋਈ ਵੀ ਜਾਣਕਾਰੀ ਤੁਹਾਨੂੰ ਪ੍ਰੋਵਾਈਡ ਕੀਤੀ ਜਾਏ, ਉਹ ਨਾ ਕਿ ਸਿਰਫ ਸਟੂਡੀਓ ਤੋਂ ਦਿੱਤੀ ਜਾਏ ਬਟ ਔਨ ਦ ਗਰਾਊਂਡ ਕੀ ਅਸਲ 'ਚ ਹੋ ਰਿਹਾ ਉਹਦੇ ਬਾਰੇ ਦੱਸਿਆ ਜਾਏ। ਸੋ ਇਸ ਚੀਜ਼ ਨੂੰ ਲੈ ਕੇ ਜਾਣਕਾਰੀ, ਇਨਫੋਰਮੇਸ਼ਨ, ਅਪਡੇਟਸ ਤੁਹਾਡੇ ਨਾਲ ਪਹੁੰਚਾਉਂਦੇ ਰਵਾਂਗੇ। ਦਿੱਲੀ ਤੋਂ ਤੁਹਾਡੇ ਨਾਲ ਅੱਜ ਜੁੜੇ ਹਾਂ, ਸਾਡੀ ਪੂਰੀ ਟੀਮ ਇੱਥੇ ਹੈਗੀ, ਬਟ ਸਾਰਿਆਂ ਵੱਲੋਂ ਹੁਣ ਮੈਨੂੰ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ।